वालों नूं मेरे वालों वाहगुरु जी का खालसा वाहगुरु जी की फतेह सत श्री अकाल जय गुरुदेव सलाम अदाब नमस्कार जय श्री कृष्णा राधा स्वामी जाम्बो एंड अ वेरी वेरी गुड आफ्टरनून टू यू ऑल। मैं उम्मीद रखता हाँ कि तुसी सारे जो जो भी साडा प्रोग्राम देख रहे हो ठीक हो खुश हो और साडा प्रोग्राम जो कांसी टीवी दे प्रोग्राम है सारे इंजॉय कर रहे हो। तो दो तीन चीज़ा पहला तो अनाउंस करनिया हैं। पिछले हफ्ते 8 सितंबर नू बुधवार वाले दिन गुरु अर्जन देव जी की गुरगद्दी दिवस सी ते इस गुरगद्दी दिवस दियाँ सारे सिख जगत नू बहुत बहुत बधाइया। और अज 13 सितंबर सोमवार नू हर प्रकार रचाया गुरमुख व्याहुण आया धन धन श्री गुरु हरगोबिंद श्री गुरु नानक देव जी दे और माता सुलखनी जी दे 534वें व्याह पुरब दियाँ आप सब नू बहुत बहुत बधाइयाँ कंग्रेचुलेशंस। इट इज़ 534th वैडिंग एनीवर्सरी ऑफ श्री गुरु नानक देव जी एंड माता सुलखनी जी। इसियां भी तुहानू सारयां नू बहुत बहुत बधाइयाँ। और आज जो जो भी अपना बर्थडे मना रहे हैं वैडिंग एनीवर्सरी मना रहे हैं उन्हां सारयां नू भी बहुत बहुत बधाइयाँ। एक स्पेशल बेटा जसपाल सिंह जी जो कि अपना आज बर्थडे मना रहा है उसनू उसदे फुफड़ जी वालों और उसके भरा जसविंदर वालों वेरी वेरी हैप्पी बर्थडे एंजॉय योर डे परमात्मा तंदुरुस्ती बख्शे खुशियाँ बख्शे चढ़दी कला बख्शे। ये सन दो तीन चीज़ा जो तुम दसनिया सन। तो हूँ मोमी जी होना वा नूं गुजारिश है कि वो अपने जो कांसी टीवी दियाँ टेलीफोन लाइन जहाँ खोल देन तां तुसें भी आज इस बारे कुछ कहना चाहो तो जरूर आके 03007072460 ते आके गलबात कर सकते हो अपनी सुनहरी यादा सुना सकते हो। तां हाँ जी तां इस दे अज कल मौजू चलिया है कि वैडिंग एनीवर्सरी। तो तुसी मैनू दसो कि तुसी जो पिछले सालां विच जां तुहाडियां कोई सुनहरी यादां हन तुहाडी वैडिंग एनीवर्सरी दियां जां बर्थडे दियां जां होर किसे इहो जिहे काज दियां ओह साडे नाल सांझियां करो। वह भी किसे वेले तां इदां लगदा हुंदा है कि जदों कोई वैडिंग एनीवर्सरी आउंदी है तां बड़े धूम धाम दे नाल परिवार ही वैडिंग एनीवर्सरी मनाउंदे हन ते सारे परिवारों नूं इकट्ठे करके और या फिर क्योंकि हुण ये कोविड का दौर है तो कल्ले कल्ले ही आप अपनी फैमिलियां दे विच ही सारे ये त्यौहार मनाए जाते हैं। तो चलो हुण तां कोविड खुल भी गया है तो फिर तो वह शुरू हो जाना है जिस तरह के इकट्ठे होकर सारे त्यौहार मनाना। हैलो जी वेलकम है तुहाडा तुसीं कौन बोल रहे हो और कित्थों बोल रहे हो? हैलो जी आदाब। हाँ जी डॉक्टर साहब वेरी गुड आफ्टरनून टू यू वेलकम टू अंबरेज अस वेलकम टू कांसी टीवी। ਤੁਹਾਡਾ ਪ੍ਰੋਗਰਾਮ ਸੁਣਦਿਆਂ ਸਾਹਿਬ ਤੁਸੀਂ ਸ਼ੁਰੂ 'ਚ ਕੋਈ ਗੁਰੂ ਨਾਨਕ ਜੀ ਦੇ ਬਾਰੇ 'ਚ ਕੋਈ ਜ਼ਿਕਰ ਕੀਤਾ ਸੀ ਅਤੇ ਉਹਦੀ ਸਾਰੇ ਸਿੱਖ ਲੋਕਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਹੋਏ। ਹਾਂਜੀ ਹਾਂਜੀ ਡਾਕਟਰ ਸਾਹਿਬ ਅੱਜ ਗੁਰੂ ਨਾਨਕ ਦੇਵ ਜੀ ਔਰ ਮਾਤਾ ਸੁਲੱਖਣੀ ਜੀ ਦੀ 534th ਵੈਡਿੰਗ ਐਨੀਵਰਸਰੀ ਆ। वेडिंग एनिवर्सरी? हाँ जी वेडिंग एनिवर्सरी है गुरु नानक देव जी। आवाज बड़ी घट आ रही है जरा उच्ची बोल सकते हो? हाँ जी डॉक्टर साहब मैं कह रहा सीगा कि आज गुरु नानक देव जी और माता सुलखनी जी दे 534th वेडिंग एनिवर्सरी आ जी। 534 अच्छा अच्छा हाँ जी ते और डॉक्टर साहब तुसी कोई अपनी सुनहरी याद सुनानी चाहोगे अपनी वेडिंग एनिवर्सरी दी? मेरी तो वेडिंग काफी देर हो गई है। ना देर हो गई है फिर की है? एक टॉपिकल गल करना चाहना। हाँ जी करो जी। 9-11 सितंबर के हवाले नाल मैं अंग्रेजी अखबार सुन रहा सा। हाँ जी कि अमेरिका च बड़िया तकरीबात हुई ने। हाँ जी अफगानिस्तान विच तालिबान दी अमेरिका दे खिलाफ फतह हुई है ते साबित हो गया है देना साबित हो गया है। हाँ जी कोई भी सुपर पावर किसी मुल्क विच मुदाखले करके लोगों नूं तब्दील नहीं कर सकती। हाँ जी क्योंकि फेथ या धर्म ही हर मुल्क की बुनियाद होंगी है। हाँ जी और कोई भी धर्म या फेथ वायलेंस या टेररिज्म का सबक नहीं देता। असी हर मैं हर वे दुआ करना कि शांति रहे हर पास किसी पास कोई वायलेंस ना हो कोई कोई धर्म भी जड़ा ना वो इस किस्म का सबक नहीं देता कि तुम मतलब
ਟੈਰਰਿਜ਼ਮ ਜਾਂ ਦਹਿਸ਼ਤਗਰਦੀ ਕਰੋ। ਹਾਂਜੀ, ਤੇ ਅੱਲਾਹ ਤਾਲਾ ਸਾਰਿਆਂ ਨੂੰ ਹਦਾਇਤ ਦੇਵੇ ਤੇ ਸਾਰੇ ਧਰਮ ਆਪਸ ਵਿੱਚ ਮਿਲ ਜੁਲ ਕੇ ਰਹਿਣ, ਬਿਲਕੁਲ ਪਿਆਰ ਮੁਹੱਬਤ ਵਧੇ, ਸਾਰੇ ਧਰਮਾਂ ਵਾਲੇ ਸਾਰੇ ਮਜ਼ਹਬਾਂ ਵਾਲੇ ਆਪਸ ਵਿੱਚ ਮਿਲ ਜੁਲ ਕੇ ਆਪਣਾ ਜ਼ਿੰਦਗੀ ਬਸਰ ਕਰਨ। ਹਾਂਜੀ, थैंक यू डॉक्टर साहब। इन्होंने डॉक्टर साहब ने गल जो कही है बड़ी सियानी गल की है और राइट टू द पॉइंट उन्होंने दस। हाँ जी, सुन रहे डॉक्टर साहब, होर कुछ कहना चाहोगे? बस यही है कि मिलजुल के रहना चाहिए, धर्म तो मतलब कोई गलत सबक नहीं देंदा, सारे धर्म चंगे अच्छाई का ही सबक देंदे ने। बिल्कुल जी, हाँ जी। जेड़ा मुसलमान दे घर पैदा हो गया, मुसलमान जेड़ा सिख हिंदू या क्रिश्चियन दे घर पैदा होया, वो मतलब ओनू अपना धर्म अपनाना पैंदा है। ते इस तरह मतलब है कि किसे धर्म दे बारे च नहीं कोई गल करनी चाहिए, सारे धर्म अच्छे ने। हाँ जी, सारे आपस मिलजुल के रहन, कोई भी मतलब किसी दे धर्म दे खिलाफ गल नहीं करनी चाहिए। हाँ जी, हाँ जी, बिल्कुल ठीक है जी। ओके डॉक्टर, ओके डॉक्टर साहब, थैंक यू वेरी मच फॉर योर कॉल। हाँ जी, ये सन डॉक्टर आजाद जी, इन्होंने बड़ी अच्छी गल की है कि कोई भी धर्म किसी का माड़ा नहीं करना चाहता, तो अगर तुम अपने धर्म की अपने धर्म जिस धर्म होवो उसका भी रख्या करो और बाकी के होर धर्मों की भी इज्जत करो, हर एक धर्म की इज्जत करो, ता जो ये टेररिज्म वगैरह है कोई धर्म नहीं सिखाता। बड़ी अच्छी गल की, थैंक यू उन्हों का बहुत बहुत। और चलो हाँ, अगे गल करते हैं। अगर हाँ, इन्होंने दसिया कि 9/11 की जो पिछले दो दिन होए हैं उन्होंने एनीवर्सरी सी, उससे भी लोगों ने बड़ा सोग प्रगट किया क्योंकि वह भी एक बड़ा खौफनाक टेररिज्म अटैक से। चलो वो जो हो गया हो गया, ता कि अगों तो ना होवे हुई चीज़, हर एक दी धर्म की इज्जत करनी चाहिए है। रूल्स बने हैं, उन्होंने फॉलो करो, और अगर नहीं फॉलो करते तो कुछ न कुछ प्रॉब्लम हो जाती है। टेररिज्म कुछ सॉल्व नहीं करता, ये सिर्फ लोगों आम जनता को डरावा दे देता है। तो हाँ जी, और मैं गल कर रहा सीगा कि अज धन धन श्री गुरु नानक देव जी और माता सुलखनी जी का 534th वैडिंग एनीवर्सरी है, और इस बारे अगर तुसी भी कुछ सुनाना चाहो या कहना चाहो या कुछ अपने वैडिंग एनीवर्सरी दिया कोई सुनहरी यादा सुनाया चाहो तो जरूर 03007072246 से आके तुसी साढ़े नाल गलबात कर सकते हो। हाँ जी, वेलकम है तो आड़ा कांसी टीवी ते, तुसी कौन बोल रहे हो और कितों बोल रहे हो? हाँ जी, सत्कार जोगवीर जी, भैन जी समरजीत कौर जी, हाँ जी वेलकम है तुहाडा जी भैन जी। हाँ जी वीर जी, जो स्रोते इस वे प्रोग्राम दे नाल जुड़े सारे जय गुरदेव जी तुहानू भी। हाँ जी, प्रोग्राम बहुत अच्छा जा रहा है। मैं तो सारे तो पहला मैं सतगुर नानक देव जी दे ब्याह पुरब दियां सब संगतां नू मैं लख लख वधाइयां दिंदी। हाँ जी, थैंक यू जी, तुहानू भी। हाँ जी, ते देखो गुरु अर्जन देव जी का भी गद्दी दिवस सीगा। हाँ जी, हाँ जी, ते ओदियां भी मैं वधाइयां दिंदी हां। थैंक यू जी, तुहानू भी। हाँ जी, हाँ जी, ते मैं दिनी मैं जे इजाजत होवे वीर जी मैं दो कबूल गुरु नानक देव जी ते बोला। हाँ जी बिल्कुल जी। हाँ जी, ਸਾਡੇ ਤਾਂ ਬੇੜੇ ਜੰਝ ਨਾਨਕ ਦੀ ਆਈਏ, ਅਸਾਂ ਤਾਂ ਸੁਣਿਆ ਮੁੰਡਾ ਰੂਪ ਇਲਾਹੀਏ, ਮੁੱਖ ਤਾਂ ਅਸੀਂ ਡਿੱਠਾ ਨਹੀਂ ਬਿਲਾੜਿਆ, ਸੇਰਾ ਤਾਂ ਉਠਾ ਆ ਕੇ ਬਈ ਪਾਦੇ ਤੋਂ ਸੁਣਿਆ ਮੁੰਡਾ ਆਇਆ ਪੜਾ ਕੇ, ਬਣ ਗਿਆ ਗੁੰਗਾ ਅੱਜ ਕੋਲ ਆ ਕੇ, ਗੱਲ ਤਾਂ ਇਹਨੂੰ ਕੋਈ ਆਉਂਦੀ ਨਹੀਂ, ਚੁੱਪ ਨਾ ਬਟ ਇੱਥੇ ਬਹੀ ਬੇਲਾੜਿਆ, ਚੁੱਪ ਨਾ ਬਟ ਇੱਥੇ ਬਹੀ
ਵੀਰ ਜੀ ਸੁਣਦਾ ਤੁਹਾਨੂੰ? ਹਾਂਜੀ ਸੁਣ ਰਿਹਾ ਜੀ, ਸੁਣ ਰਿਹਾ, ਬਹੁਤ ਵਧੀਆ। ਮੈਂ ਸਿੱਠਣੀਆਂ ਬੋਲਦੀ ਆ। ਹਾਂਜੀ, ਤੁਸੀਂ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀਆਂ? ਠੀਕ ਆ ਜੀ, ਬਹੁਤ ਵਧੀਆ ਜੀ। ਹਾਂਜੀ ਹਾਂਜੀ। ਤੇ ਸਾਡੇ ਤਾਂ ਬੇੜੇ ਜੰਜ ਨਾਨਕ ਦੀ ਆਈ ਏ, ਅਸਾਂ ਤਾਂ ਸੁਣਿਆ ਮੁੰਡਾ ਰੂਪ ਆਲਾਹੀ ਏ, ਮੁੱਖ ਤਾਂ ਅਸੀਂ ਡਿੱਠਾ ਨਹੀਂ, ਬੇਲਾ ਅੜਿਆ ਸੇਰਾ ਉਠਾ ਕੇ ਬਹੀ, ਬੇਲਾ ਅੜਿਆ ਸੇਰਾ ਉਠਾ ਕੇ ਬਹੀ, ਲੋਕੀ ਤਾਂ ਆਖਣ ਮੁੰਡਾ ਰੂਪ ਅਵਤਾਰ ਦਾ, ਅਸਾਂ ਤਾਂ ਸੁਣਿਆ ਮੁੰਡਾ ਮੱਝਾਂ ਏ ਚਾਰਦਾ, ਕਾਲੀਆਂ ਬੂਰੀਆਂ ਮਾਹੀ ਵੇਲਾ ਅੜਿਆ, ਗੱਲ ਤਾਂ ਬਣਦੀ ਨਹੀਂ। ਵੀਰ ਜੀ ਹਾਂਜੀ, ਅੱਛਾ ਲੱਗੀਆਂ? ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਹੋਰ ਵੀ ਬੋਲੂੰਗੀ। ਠੀਕ ਆ ਜੀ। ਗੱਲ ਤਾਂ ਬਣਦੀ ਨਹੀਂ, ਵੇਲਾ ਅੜਿਆ ਸਾਡੇ ਤਾਂ ਬੇੜੇ ਜੰਝ ਨਾਨਕ ਦੀ ਆਈ ਏ, ਅਸਾਂ ਤਾਂ ਸੁਣਿਆ ਮੁੰਡਾ ਰੂਪ ਆਲਾਹੀ ਏ, ਮੁੱਖ ਤਾਂ ਡਿੱਠਾ ਨਹੀਂ, ਵੇਲਾ ਅੜਿਆ ਸੇਰਾ ਉਠਾ ਕੇ ਬਹੀ, ਅਸਾਂ ਤਾਂ ਸੁਣਿਆ ਇਹਦੇ ਨਾਗ ਵਿਜਾਰ ਨੇ, ਕਰਦੇ ਨੇ ਸ਼ਾਮਾਂ ਇਹਨੂੰ ਫਨ ਖਲਾਰ ਕੇ, ਜਾਦੂਗਰਾਂ ਤੋਂ ਕੱਟ ਨਹੀਂ, ਬੇਲਾੜਿਆ ਜਾਦੂ ਨਾ ਕੋਈ ਕਰ ਨਹੀਂ, ਬੇਲਾੜਿਆ ਸਾਡੇ ਤਾਂ ਬੇੜੇ ਜੰਝ ਨਾਨਕ ਦੀ ਆਈ ਏ, ਅਸਾਂ ਤਾਂ ਸੁਣਿਆ ਮੁੰਡਾ ਬਣਿਆ ਵਪਾਰੀ ਏ, ਰਾਸ ਖੁਆ ਕੇ ਆਇਆ ਸਾਧਾਂ ਨੂੰ ਸਾਰੀ ਏ, ਐਸਾ ਵਪਾਰੀ ਡਿੱਠਾ ਨਹੀਂ, ਬੇਲਾੜਿਆ ਖਾਂਦਾ ਚਪੇੜਾ ਨਾ ਤੂੰ ਰਹੀ, ਬੇਲਾੜਿਆ ਖਾਂਦਾ ਚਪੇੜਾ ਨਾ ਤੂੰ ਰਹੀ। ਜਦੋਂ 20 ਰੁਪਈਆ ਦਾ ਲੰਗਰ ਛਕਾ ਕੇ ਆ ਗਏ ਸੀਗੇ ਤਾਂ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਪਿਤਾ ਜੀ ਸੀਗੇ ਉਹ ਗੁੱਸੇ ਹੋਏ ਸੀਗੇ। ਹਾਂਜੀ, ਸਾਡੇ ਤਾਂ ਬੇੜੇ ਜੰਝ ਨਾਨਕ ਦੀ ਆਈ ਏ, ਅਸਾਂ ਤਾਂ ਸੁਣਿਆ ਮੁੰਡਾ ਰੂਪ ਆਲਾਹੀ ਏ, ਮੁੱਖ ਤਾਂ ਅਸੀਂ ਡਿੱਠਾ ਨਹੀਂ, ਬੇਲਾੜਿਆ ਸੇਰਾ ਤਾਂ ਉਠਾ ਕੇ ਬਹੀ, ਚੱਜ ਨਾ ਚੱਜੀ ਤੈਨੂੰ ਲੱਭਾ ਨਾ ਲਾੜਿਆ, ਲੈ ਕੇ ਮਰਦਾਨਾ ਆਇਆ ਭੁੱਖਾਂ ਦਾ ਮਾਰਿਆ, ਲੈ ਕੇ ਮਰਦਾਨਾ ਆਇਆ ਭੁੱਖਾਂ ਦਾ ਮਾਰਿਆ, ਅੱਜ ਰਜਾ ਇਹਨੂੰ ਲਈ ਬੇਲਾ ਅੜਿਆ, ਘਾਟਾ ਨਾ ਇੱਥੇ ਕੋਈ, ਸਾਡੇ ਤਾਂ ਬੇੜੇ ਜੰਝ ਨਾਨਕ ਦੀ ਆਈ ਏ, ਅਸਾਂ ਤਾਂ ਸੁਣਿਆ ਮੁੰਡਾ ਰੂਪ ਆਲਾਹੀ ਏ, ਮੁੱਖ ਤਾਂ ਅਸੀਂ ਡਿੱਠਾ ਨਹੀਂ, ਬੇਲਾ ਅੜਿਆ ਸੇਰਾ ਤਾਂ ਉਠਾ ਕੇ ਬਹੀ, ਵੇਲਾ ਅੜਿਆ ਸੇਰਾ ਤਾਂ ਉਠਾ ਕੇ ਬਹੀ। ਵੀਰ ਜੀ ਇਹ ਸੀਗੀਆਂ ਜਾਣੀ ਕਿ ਸਿੱਠਣੀਆਂ ਸੀਗੀਆਂ। ਹਾਂਜੀ ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀਆਂ। ਮੈਨੂੰ ਮੈਂ ਦੇ ਤੇ ਸਰੋਤਿਆਂ ਨੂੰ ਚੰਗੀਆਂ ਲੱਗੀਆਂ ਹੋਣਗੀਆਂ। ਹਾਂਜੀ, ਬਹੁਤ ਵਧੀਆ ਸੀ ਜੀ, ਥੈਂਕ ਯੂ ਵੈਰੀ ਮਚ ਤੁਹਾਡਾ ਭੈਣ ਜੀ, ਬੜਾ ਅੱਛਾ ਲੱਗਾ। ਅੱਛਾ ਵੀਰ ਜੀ, ਮੈਨੂੰ ਉਮੀਦ ਰਹੇਗੀ ਅਗਲੇ ਹਫਤੇ ਵੀ ਤੁਸੀਂ ਇਸੇ ਤਰ੍ਹਾਂ ਹੀ ਸਾਡਾ ਸਾਥ ਦਿਓ। ਹਾਂਜੀ, ਟਾਈਮ ਦੇਣ ਦਾ ਵੀਰ ਜੀ ਬਹੁਤ ਬਹੁਤ ਧੰਨਵਾਦ। ਓਕੇ ਜੀ, ਧੰਨਵਾਦ ਦੇਵ ਜੀ। ਇਹਸਾਨ ਸਮਰਜੀਤ ਚਾਹਲ ਜੀ ਜਿਨ੍ਹਾਂ ਨੇ ਕਿ ਗੁਰੂ ਨਾਨਕ ਦੇਵ ਜੀ ਔਰ ਮਾਤਾ ਸੁਲੱਖਣੀ ਜੀ ਦੇ 534ਵੇਂ ਵੈਡਿੰਗ ਐਨੀਵਰਸਰੀ ਦੇ ਪੁਰਬ 'ਤੇ ਇਹ ਜੋ ਸਿੱਠਣੀਆਂ ਸੁਣਾਈਆਂ, ਬੜਾ ਅੱਛਾ ਲੱਗਾ। ਔਰ ਅਗਰ ਤੁਸੀਂ ਵੀ ਕੁਛ ਨਾ ਕੁਛ ਇਸ ਬਾਰੇ ਕਹਿਣਾ ਚਾਹੁੰਦੇ ਹੋ ਜਾਂ ਫਿਰ ਆਪਣੀ ਕਿਸੇ ਯਾਦਗਾਰ ਬਾਰੇ, ਆਪਣੀ ਸੁਨਹਿਰੀ ਯਾਦਗਾਰ ਬਾਰੇ, ਆਪਣੀ ਵੈਡਿੰਗ ਐਨੀਵਰਸਰੀ ਬਾਰੇ ਜਾਂ ਬਰਥਡੇ ਬਾਰੇ ਜਾਂ
किसी होर अपने रिश्तेदार के बर्थडे बारे जां वैडिंग एनीवर्सरी बारे कुछ सुनहरी यादा सुनाउणियां चाहो तो जरूर 03007702246 ते आके तुसीं अपनियां सुनहरी यादा साडे नाल सांझियां कर सकते हो। और यह तकरीबन कांशी टीवी दुनिया के तकरीबन 180 मुल्कां दे विच किसी ना किसी तरह किसी ना किसी मीडियम राही सुनिया जा रहा है। सारे यूरोप दे विच तां लाइव सुनते हैं, बाकी कई कंट्रीज हैं उन्हां दे विच जदों कि यह 24 घंटे बाद यूट्यूब ते प्रोग्राम चल जाता है तां लोकी उस ते सुनते हैं। और तकरीबन इहदों भी ज़्यादा मुल्कां दे विच सुनिया जा सकता है और सुन रहे हैं। तो इस तरह ही साढ़े एक लिसनर सन मनीला दे विच किरण ठाकुर जी और उनसे दो बेटे और उनकी माता जी भी साडा प्रोग्राम सुनते होंगे हैं जो कि वह यूट्यूब पर चला जाता है। तो जो वो देखते हैं तो उस तो बाद मैसेज आ जाता है कि प्रोग्राम किस तरह का है। हाँ जी, तुसी कौन बोल रहे हो और कितों बोल रहे हो? वेलकम है जी, सत श्री अकाल जी। जी मैं अफजल खान बोल रहा कैंट तो। हाँ जी, पहले एक दफा सरल गलबात हुई थी मेरी। हाँ जी, तुसी लास्ट मंडे, हाँ जी, तुसी अपने वालिद साहब जो कोई गल की थी सी, बाबा साहब। हाँ जी, बाबा सिंह जी। हाँ जी, हाँ जी, ओ कितने कैड साल दी गल कर रहे हो तुसी? कंपाला दी? ओ कंपाला दे विच मेरा ख्याल 1963 दे विच जां 62 दे विच जदों कि उन्होंने इंडिपेंडेंट दिता कि उन्होंने कह दिता कि जिन्होंने जाना हो जा सकते हैं उदों इंडिया गए, पर उदों पहला मेरे ख्याल 1960 तो 63 तक कंपाला रहे युगांडा दे विच। अच्छा, क्योंकि 54-55 मेरे ख्याल मैं उनका नाम सुने आया था, मैं गल कर रहा। अच्छा जी, 54 विच ना टीचर ट्रेनिंग शुरू हुई थी। अच्छा जी, तो युगांडा गवर्नमेंट ने कहा भी सानू बाहरले टीचर नहीं चाहिए इंडिया पाकिस्तान तो। हाँ जी, पर जी लोकल बच्चे है ना उन्होंने एक्सपोर्ट करना चाहते हैं। हाँ जी, हाँ जी, फिर ट्रेनिंग शुरू हुई सही साड़ी 54 कंपाले दे विच शिमोनी विच। अच्छा जी, ठीक है जी। शिमोनी स्कूल होता सी प्राइमरी। अच्छा जी, तो मैं फिर टोरो तो आया सी। अच्छा जी, ठीक है जी। मेरे वालिद साहब सन स्टेशन मास्टर टोरो। हाँ जी, फिर मैं लगभग मैं उन्होंने मिलिया वह स्टेशन से कंपाले स्टेशन से या मैंने याद नहीं पूरी तरह। हाँ नहीं, वह 63 दे 62 या 63 दे एंड दे इंडिया चले गए सी। ओ अच्छा अच्छा। हाँ जी, उस तो पहला कंपाले सी ना। हाँ कंपाला सी वो थे। हाँ जी, हाँ, क्योंकि इसलिए मैं कॉलेज ज्वाइन किया, मैं उसे शिमोनी स्कूल के कोल बैरक जी सी। हाँ जी, हाँ जी, तो सी चार पांच पहला स्टूडेंट बैठे सी। अच्छा जी, एक सी मैंने तक याद जगजीत कौर सी। हाँ जी, सोन लाल सी। अच्छा जी, और तीन चार बंदे सब बलवंत राय सी। ठीक है जी, इंदु सी पटेल ते पंजवा मैं गया सी। अच्छा जी, ठीक है जी। बड़े अच्छे दिन सी उत्थे शिवोनी दे विच। हाँ जी, सारे टीचर ही उत्थे होंदे सर, मल्ला सिंह होंदा सी। जी जी जी, हाँ जी, ते मैं कहा शायद मैं उन्होंने मिलिया आवांगा स्टेशन। हाँ नहीं, वो रिटायर क्योंकि अर्ली रिटायरमेंट देती सी जो उन्होंने इंडिपेंडेंट दिता। अच्छा अच्छा, ते उन्होंने कहा सीगा भी जेड़े जाना चाहन वो एप्लीकेशन कर देन, ता ये फर्स्ट बैच दे विच सीगे, ते वो जेड़ा ऑफिशियल जहाज गया सीगा वो दो हफ्ते बाद गया, ये पहला ही निकल आया सी उत्थों। अच्छा, हाँ जी, हाँ जी। ते रेलवे च कितने साल काम किया उन्होंने? उन्होंने रेलवे दे विच मेरा ख्याल 1949 तो लैके 1962 तक किया। अच्छा अच्छा, हाँ जी, ओह पहला इधर एलडोरेट होंदे सी, नकोरो, किटाली, थॉमसन फॉल्स, नजोरो, और फिर ये आखिरी पोस्टिंग सी उन्होंने दी कंपाला दे विच। अच्छा अच्छा अच्छा, हाँ जी, मेरे वाले साहब पहला मुंबई, मेरी पैदाइश मुंबई दी है। अच्छा जी, ਤੇ ਫਿਰ ਅਸੀਂ ਟਰੋਰੋ ਵੀ ਰਹੇ ਟ੍ਰੇਨਿੰਗ ਮੈਂ ਇੱਥੇ ਕੰਪਾਲੇ ਕੀਤੀ ਸਾਰੀ। ਅੱਛਾ ਜੀ, ਅਤੇ ਫਿਰ ਮੈਂ ਮੁੰਬਾਸੇ ਚਲਾ ਗਿਆ। ਹਾਂਜੀ ਹਾਂਜੀ, ਕਿਉਂਕਿ ਰੇਲਵੇ ਇੰਜਨ ਵੀ ਚਲਦੇ ਹੁੰਦੇ ਸਨ ਉਹਨਾਂ ਦਿਨਾਂ ਵਿੱਚ, ਡਰਾਈਵਰ ਵਗੈਰਾ ਆਉਂਦੇ ਸਨ, ਬੜੇ ਵਾਕਫ ਹੁੰਦੇ ਸਨ। ਨਹੀਂ ਇਹ ਸੀਗੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਸੀਗੇ ਉੱਥੇ ਸਟੇਸ਼ਨ ਕੰਪਾਲੇ। ਹਾਂਜੀ, ਅੱਛਾ। हाँ जी, तो पर उदा रहे मतलब जिन्ना चर भी सर्विस की एडमिनिस्ट्रेशन दे विच ही की। अच्छा अच्छा, हाँ जी, क्योंकि यह कोई मतलब ना ड्राइवर से गए ना एडमिनिस्ट्रेशन। हाँ जी, क्योंकि सानू असी टिकट मंगाना पैंदा सी ना टोरो तो।
ਤੇ ਫਿਰ ਵਾਲਿਦ ਸਾਹਿਬ ਰਿੰਗ ਕਰਦੇ ਸੀ ਕੰਪਾਲੇ ਅੱਛਾ ਜੀ ਵੀ ਮੈਂ ਫਲਾਣਾ ਫਲਾਣਾ ਜਾਂ ਮੇਰਾ ਬੇਟਾ ਫਲਾਣਾ ਫਲਾਣਾ ਮੈਂ ਹਾਂਜੀ ਹਾਂਜੀ ਤੁਸੀਂ ਉਹ ਫ੍ਰੀ ਪਾਸ ਮਿਲਦਾ ਹੁੰਦਾ ਸੀ ਨਾ ਹਾਂਜੀ ਹਾਂਜੀ ਫ੍ਰੀ ਪਾਸ ਸਾਰੀ ਫੈਮਿਲੀ ਨੂੰ ਮਿਲਦਾ ਹੁੰਦਾ ਸੀ ਉੱਥੇ ਜੀ ਜੀ ਹਾਂ ਹਾਂ ਔਰ ਮਿਹਰਬਾਨੀ ਜੀ ਥੈਂਕ ਯੂ ਓਕੇ ਤੁਸੀਂ ਕੋਈ ਆਪਣੀ ਗੋਲਡਨ ਮੈਮਰੀਜ਼ ਉੱਥੇ ਦੀਆਂ ਸੁਣਾਉਣੀਆਂ ਚਾਹੋਗੇ ਕੋਈ ਜਦੋਂ ਟ੍ਰੇਨਿੰਗ ਕੀਤੀ ਜਾਂ ਉੱਦਾਂ ਟ੍ਰੇਨ ਕਰਕੇ ਟੀਚਿੰਗ ਕੀਤੀ ਹਾਂਜੀ ਇਹ ਸਾਡਾ 2 ਸਾਲ ਦਾ ਕੋਰਸ ਸੀ ਅੱਛਾ ਜੀ ਤੇ ਅਸੀਂ 4-5 ਬੰਦੇ ਮੈਂ ਨਾਂ ਦੱਸਿਆ ਨਾ ਹਾਂਜੀ ਉਹਦੇ ਬਾਅਦ ਫਿਰ ਜਿੰਜੇ ਤੋਂ 2-3 ਹੋਰ ਲੜਕੀਆਂ ਆਈਆਂ ਅਮਰੀਕ ਕੌਰ ਸੀ ਹਾਂਜੀ ਅਮਰਜੀਤ ਸੀ ਹਾਂਜੀ ਤੇ ਉਹਦੇ ਬਾਅਦ ਫਿਰ ਸੈਕਿੰਡ ਈਅਰ ਸ਼ੁਰੂ 1 ਸਾਲ ਖਤਮ ਹੋਇਆ ਸਾਡਾ ਹਾਂਜੀ ਦੂਸਰਾ ਨਵਾਂ ਸਾਲ ਜੋ ਹੈ ਸੈਕਿੰਡ ਸੇ ਹੋਰ ਸਟੂਡੈਂਟ ਆ ਗਏ ਫਸਟ ਈਅਰ ਦੇ ਅੱਛਾ ਜੀ ਹਾਂਜੀ ਤੇ ਇਹ ਹੈਡਮਾਸਟਰ ਹੁੰਦਾ ਸੀ ਹੇਜ਼ ਕਰਕੇ ਅੱਛਾ ਜੀ ਤੇ ਇਹ ਫਿਰ ਪਹਿਲਾਂ ਸਾਰਾ ਖਾਣ ਪੀਣ ਦਾ ਕੋਈ ਇੰਤਜ਼ਾਮ ਨਹੀਂ ਸੀ ਹਾਂਜੀ ਬਿਲਕੁਲ ਵਾਲਦ ਸਾਹਿਬ ਪੈਸੇ ਭੇਜ ਦਿੰਦੇ ਸਨ ਗਾਰਡ ਜਾਂ ਟੀ ਟੀ ਨਾਲ ਉੱਥੇ ਮੈਂ ਕੰਪਾਲੇ ਹਾਂਜੀ ਹਾਂਜੀ ਫਿਰ ਮੈਂ ਲੈਣ ਜਾਂਦਾ ਸੀ ਠੀਕ ਹੈ ਜੀ ਅਤੇ ਉਹਦੇ ਬਾਅਦ ਫਿਰ ਇਹਨਾਂ ਨੇ ਗਵਰਨਮੈਂਟ ਨੇ ਡਿਸਾਈਡ ਕੀਤਾ ਵੀ ਅਸੀਂ ਖਾਣ ਖੂਣ ਦਾ ਕੋਈ ਇੰਤਜ਼ਾਮ ਕਰੀਏ ਕਿਚਨ ਵਗੈਰਾ ਬਣਾਇਆ ਸਾਰਾ ਅਤੇ ਫਿਰ ਉਹ ਲੋਕਲ ਟੀਚਰਸ ਫਿਰ ਕਾਫੀ ਬਣ ਗਏ ਹਾਂਜੀ ਅਤੇ ਗਿਲ ਗਿਲ ਇੱਥੇ ਇੰਨਾ ਸੋਰੀ ਗੁੱਲੂ ਅਤੇ ਲੀਰਾ ਅਤੇ ਸਰੋਟੀ ਅਤੇ ਮੈਟਰੋ ਨੂੰ ਚਲਾ ਗਿਆ ਹਾਂਜੀ ਜਿੰਜੇ ਦੇ ਬੜੇ ਬੰਦੇ ਸਨ ਸਾਡੇ ਇੱਕ ਮਾਸਟਰ ਹੁੰਦਾ ਸੀ ਕੈਲਾਸ਼ ਅੱਛਾ ਜੀ ਇੱਕ ਹੋਰ ਮਾਸਟਰ ਸੀ ਅੰਮ੍ਰਿਤਸਰ ਸਿੰਘ ਪੰਜਾਬੀ ਜਬਰ ਜੰਗ ਸਿੰਘ ਠੀਕ ਹੈ ਜੀ ਅਤੇ ਬੰਬਾਲੀ ਹੁੰਦੇ ਸੀ ਹਾਂਜੀ ਹਾਂਜੀ ਔਰ ਲਾਲ ਸਿੰਘ ਸੀ ਇੱਕ ਅੱਛਾ ਜੀ ਤੁਸੀਂ ਕੋਈ ਬੰਦਾ ਸੁਣਦਾ ਤੁਸੀਂ ਉੱਥੋਂ ਟੀਚਰ ਟ੍ਰੇਨਿੰਗ ਕਰਕੇ ਇੱਥੇ ਆ ਕੇ ਫਿਰ ਟੀਚ ਕੀਤਾ ਇੱਥੇ ਯੂਕੇ ਮੈਂ ਫਿਰ ਬੰਬਾਸ ਚਲਾ ਗਿਆ ਨਾ ਅੱਛਾ ਅੱਛਾ ਠੀਕ ਮੈਂ ਉੱਥੇ ਟੀਚ ਕੀਤਾ ਅੱਛਾ ਜੀ ਇੱਥੇ ਆ ਕੇ ਨਹੀਂ ਕਿਉਂਕਿ ਇੱਥੇ ਜਿਹੜਾ ਸਿਸਟਮ ਹੈ ਟੀਚਿੰਗ ਦਾ ਉਹ ਸਾਡੇ ਮੁਕਾਬਲੇ ਦਾ ਨਹੀਂ ਸੀ ਉਹ ਕੈਨੀਆ ਦਾ ਅੱਛਾ ਜੀ ਉੱਥੇ ਚਾਹੀਦਾ ਡਿਸਿਪਲਿਨ ਹਾਂਜੀ ਟੀਚਿੰਗ ਦੇ ਵਿੱਚ ਡਿਸਿਪਲਿਨ ਇਜ਼ ਵੈਰੀ ਇੰਪੋਰਟੈਂਟ ਐਗਜ਼ੈਕਟਲੀ ਇੱਥੇ ਤਾਂ ਪਤਾ ਹੀ ਹੈ ਵੀ ਹਾਲਾਤ ਮੁਖਤਲਿਫ ਹਨ ਹਾਂਜੀ ਹਾਂਜੀ ਸੋ ਮੈਂ ਟੀਚਿੰਗ ਵਿੱਚ ਗਿਆ ਹੀ ਨਹੀਂ ਅੱਛਾ ਅੱਛਾ ਤੇ ਫਿਰ ਉਸ ਵੇਲੇ ਕੋਈ ਹੋਰ ਕੰਮ ਮਿਲ ਗਿਆ ਨਾਇਸਪੁਰੀ ਦੇ ਵਿੱਚ ਚਲੋ ਹਾਂਜੀ ਤੇ ਬੜੇ ਅੱਛੇ ਦਿਨ ਸਨ ਤੇ ਮੁਫਤ ਦਾ ਟਰੈਵਲ ਮਿਲਦਾ ਸੀ ਫਸਟ ਕਲਾਸ ਟ੍ਰੇਨ ਹੁੰਦੀ ਸੀ ਠੀਕ ਹੈ ਜੀ ਤੇ ਆਪਣੇ ਏਸ਼ੀਆ ਤਾਂ ਬਹੁਤ ਹੁੰਦੇ ਸੀ ਪਹਿਲਾਂ ਅਸੀਂ ਲੱਕੜੀ ਦੇ ਇੰਜਨ ਚੱਲਦੇ ਸਨ ਠੀਕ ਹੈ ਜੀ ਫਿਰ ਕੋਲਾ ਆਇਆ ਹਾਂਜੀ ਤੇ ਫਿਰ ਤੇਲ ਆਇਆ ਠੀਕ ਹੈ ਜੀ ਉਹਦੇ ਬਾਅਦ ਹਾਂਜੀ ਹਾਂਜੀ ਅੱਛਾ ਜੀ ਥੈਂਕ ਯੂ ਓਕੇ ਜੀ ਥੈਂਕ ਯੂ ਵੈਰੀ ਮਚ ਕੋਈ ਗੱਲ ਕਰਾਂਗੇ ਥੈਂਕ ਯੂ ਹਾਂਜੀ ਇਹ ਸਾਡਾ ਆਪਣੇ ਕੁਛ ਅਫਰੀਕਾ ਦੀਆਂ ਸੁਨਹਿਰੀ ਯਾਦਾਂ ਸੁਣਾ ਰਹੇ ਹਨ ਕਿ ਇਹਨਾਂ ਨੇ ਟੀਚਰ ਟ੍ਰੇਨਿੰਗ ਉੱਥੇ ਕੀਤੀ ਸੀ ਔਰ ਪਿਛਲੇ ਹਫ਼ਤੇ ਤੋਂ ਇਹਨਾਂ ਨੂੰ ਯਾਦ ਆ ਗਿਆ ਕਿ ਮੈਂ ਦੱਸ ਰਿਹਾ ਸੀਗਾ ਕਿ ਮੇਰੇ ਪਿਤਾ ਜੀ ਵੀ ਰੇਲਵੇਜ਼ ਦੇ ਵਿੱਚ ਐਡਮਿਨਿਸਟ੍ਰੇਸ਼ਨ ਵਿੱਚ ਕੰਮ ਕਰਦੇ ਸੀਗੇ ਤਾਂ ਉਹਨਾਂ ਦੀ ਲਾਸਟ ਪੋਸਟਿੰਗ ਕੰਪਾਲਾ ਸੀਗੀ ਯੁਗਾਂਡਾ ਦੇ ਵਿੱਚ ਹਾਂਜੀ ਵੈਲਕਮ ਹੈ ਜੀ ਤੁਹਾਡਾ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ ਗੁੱਡ ਆਫਟਰਨੂਨ ਪਮਰਾ ਜੀ ਔਰ ਗੁੱਡ ਆਫਟਰਨੂਨ ਤਰਸੇਮ ਬੰਗੜ ਜੀ ਸੁਣਾਓ ਕੀ ਹਾਲ ਚਾਲ ਠੀਕ ਹੋ ਬੋਲ ਰਹਾ ਹਾਂ ਹਾਂਜੀ ਹੈਲੋ ਹਾਂਜੀ ਸਾਰੇ ਸੁਣ ਰਹੇ ਜੀ ਤੁਹਾਨੂੰ ਜੀ ਹਾਂਜੀ ਟੈਲੀਫੋਨ ਕੇ ਕਿਤਾਬ ਤੇ ਹਾਂਜੀ ਤੁਸੀਂ ਇੱਦਾਂ ਕਰੋ ਕਿ ਆਪਣਾ ਜੋ ਟੈਲੀਫੋਨ ਤੇ ਮੇਰੇ ਨਾਲ ਗੱਲ ਕਰੋ ਔਰ ਟੈਲੀਵਿਜ਼ਨ ਤੇ ਨਾ ਸੁਣੋ ਅੱਛਾ ਕਿਉਂਕਿ ਟੈਲੀਵਿਜ਼ਨ ਤੇ ਆਵਾਜ਼ ਕੁਝ ਸੈਕਿੰਡ ਬਾਅਦ ਆਉਂਦੀ ਹੈ ਥੋੜਾ ਚਿਰ ਹੋਇਆ ਮੇਰੀ ਲੜਕੀ ਦਾ ਵੈਡਿੰਗ ਐਨਵਰਸਰੀ ਸੀ ਅੱਛਾ ਮੇਰੀ ਲੜਕੀ ਨਿਊ ਜਰਸੀ ਅਮਰੀਕਾ ਤੋਂ ਆਈ ਸੀ ਉਹ ਆਪਣੇ ਬੱਚਿਆਂ ਦੇ ਨਾਲ ਇੱਥੇ ਬੈਡਫੋਰਡ ਆਏ ਤੇ ਅਸੀਂ ਸਾਰੇ ਫੈਮਿਲੀ ਗੈਟ ਟੂਗੈਦਰ ਕੀਤਾ ਬਹੁਤ ਹੀ ਅੱਛਾ ਲੱਗਾ ਠੀਕ ਹੈ ਜੀ ਹਾਂਜੀ ਮੇਰੀ ਬੇਟੀ ਦਾ ਨਾਮ ਸਰਬਜੀਤ ਹੈ ਸਰਬਜੀਤ ਬਹੁਤ ਅੱਛਾ ਲੱਗਾ ਹਾਂਜੀ ਓਕੇ ਜੀ ਸਰਬਜੀਤ ਨੂੰ ਔਰ ਵੈਡਿੰਗ ਐਨਵਰਸਰੀ ਹੈ ਯਾ ਹੈਲੋ ਜੀ ਯਾ ਹਾਂਜੀ ਉਹਨਾਂ ਦੀ ਕਦੋਂ ਵੈਡਿੰਗ ਐਨਵਰਸਰੀ ਹੈ ਜੀ 20 ਇਅਰ ਹੋ ਗਿਆ ਪਿਛਲੇ ਹਫਤੇ ਦੀ ਗੱਲ ਹੈ ਪਿਛਲੇ ਹਫਤੇ ਅਸੀਂ ਸੈਲੀਬ੍ਰੇਟ ਕੀਤਾ ਸੀਗਾ ਠੀਕ ਹੈ ਜੀ ਹਾਂਜੀ ਹਾਂ ਔਰ ਗੁਰੂ ਨਾਨਕ ਦੇਵ ਜੀ ਦੇ ਵਿਆਹ ਦਾ ਅਸੀਂ ਬਹੁਤ ਬਹੁਤ ਮੁਬਾਰਕਾਂ ਪੇਸ਼ ਕਰਦੇ ਹਾਂ ਜੀ ਥੈਂਕ ਯੂ ਜੀ ਥੈਂਕ ਯੂ ਹਾਂ ਤਰਸੇਮ ਜੀ ਮੈਂ ਥੋੜ੍ਹੀ ਦੋ ਲਾਈਨਾਂ ਕਹਿਣਾ ਚਾਹੁੰਦਾ ਜੀ ਹਾਂ ਬਿਲਕੁਲ ਜੀ ਆਜ਼ਾਦ ਹਾਂਜੀ ਨਨਕਾਣੇ ਵੱਲ ਨੂੰ ਜਾਂਦਿਆ ਰਾਈ ਆਵੇ ਮੇਰੇ ਪ੍ਰੀਤਮ ਨੂੰ ਸੰਦੇਸ਼ਾ ਦੇਵੀ ਜਾ ਸੰਦੇਸ਼ਾ ਦੇਵੀ ਜਾ ਮੇਰੀਆਂ ਆਹਾਂ ਦੇਵੀ ਜਾ ਓ ਸੰਦੇਸ਼ਾ ਦੇਵੀ ਜਾ ਨਨਕਾਣੇ ਵੱਲ ਨੂੰ ਜਾਂਦਿਆ ਰਾਈ ਆਵੇ ਮੇਰੇ ਪ੍ਰੀਤਮ ਨੂੰ ਸੰਦੇਸ਼ਾ ਦੇਵੀ ਜਾ
ਮਮਰਾ ਜੀ ਪਿਛਲੇ ਕਾਲਰ ਨੇ ਕਹਿਣੀਆਂ ਦੀਆਂ ਕਾਫੀ ਗੱਲਾਂ ਬਾਤਾਂ ਦੱਸੀਆਂ, ਬੜੀਆਂ ਅੱਛੀਆਂ ਲੱਗੀਆਂ, ਮੈਨੂੰ ਵੀ ਕਾਫੀ ਯਾਦ ਆ ਗਿਆ। ਐਂਡ ਤੇ ਉਹ ਮੰਬਾਸਾ ਚਲੇ ਗਏ, ਮੰਬਾਸਾ ਉੱਥੇ ਇੱਕ ਕੋਰਸ ਟ੍ਰੇਨਿੰਗ ਸਕੂਲ ਹੁੰਦਾ ਸੀਗਾ, ਤੁਸੀਂ ਫਾਰਮ 4 ਪਾਸ ਕਰਕੇ ਉਹ ਟ੍ਰੇਨਿੰਗ ਦਾ ਕੋਰਸ ਕਰ ਲਓ ਤਾਂ ਤੁਸੀਂ ਟੀਚਰ ਲੱਗ ਸਕਦੇ ਸੀਗੇ। ਇਹੀ ਸੀ ਉਸ ਵੇਲੇ 1950 ਵਿੱਚ ਪਮਰਾ ਜੀ, ਉੱਥੇ ਕੋਈ ਯੂਨੀਵਰਸਿਟੀ ਨਹੀਂ ਸੀ ਕੈਨੀਆ ਵਿੱਚ, ਤੁਹਾਨੂੰ ਵੀ ਪਤਾ ਹੋਣਾ ਸ਼ਾਇਦ। ਹਾਂਜੀ, ਕਿਉਂਕਿ ਸਾਰੇ ਬੇਸਿਕ ਕਰਕੇ ਫਿਰ ਇੱਥੇ ਬਾਹਰ ਹੀ ਆਉਂਦੇ ਸੀਗੇ ਟੀਚਰ ਟ੍ਰੇਨਿੰਗ। ਹਾਂਜੀ, ਪੜ੍ਹ ਲਈ। ਔਰ ਤਰਸੇਮ ਜੀ, ਤੁਹਾਨੂੰ ਸਰ ਜੀ ਤੁਹਾਡੀ ਬੇਟੀ ਦੇ 20th ਵੈਡਿੰਗ ਐਨੀਵਰਸਰੀ ਬਹੁਤ ਬਹੁਤ ਵਧਾਈਆਂ। ਬੜਾ ਅੱਛਾ ਲੱਗਾ ਕਿ ਤੁਸੀਂ ਇਹ ਜੋ ਗੱਲਬਾਤ ਹੈ ਸਾਡੇ ਨਾਲ ਸਾਂਝੀ ਕੀਤੀ, ਔਰ ਤੁਹਾਡੇ ਬੇਟੇ ਨੂੰ, ਬੇਟੀ ਨੂੰ ਔਰ ਸਨ ਇਨ ਲਾਅ ਨੂੰ ਵੀ ਬਹੁਤ ਬਹੁਤ ਵਧਾਈਆਂ ਦੋਵਾਂ ਨੂੰ। ਹਾਂਜੀ, ਅਤੇ ਇਹ ਸਨ ਤਰਸੇਮ ਬੰਗੜ ਜੀ, ਜੋ ਕਿ ਬੈਡਫੋਰਡ ਤੋਂ ਹਮੇਸ਼ਾ ਇਹ ਸਾਡੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੇ ਹਨ, ਔਰ ਉਹਨਾਂ ਨੇ ਵੀ ਗੁਰੂ ਨਾਨਕ ਦੇਵ ਜੀ ਔਰ ਮਾਤਾ ਸੁਲੱਖਣੀ ਜੀ ਦੇ ਜੋ 534th ਵੈਡਿੰਗ ਐਨੀਵਰਸਰੀ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ। ਹਾਂਜੀ, ਔਰ ਚਲੋ ਸਾਡਾ ਨੰਬਰ ਹੈ 03007072246, ਔਰ ਇਸ 'ਤੇ ਅਗਰ ਤੁਸੀਂ ਵੀ ਆ ਕੇ ਕੋਈ ਆਪਣੀ ਵੈਡਿੰਗ ਐਨੀਵਰਸਰੀ ਤਾਂ ਕੋਈ ਹੋਰ ਸੁਨਹਿਰੀ ਯਾਦ ਕਿਸੇ ਚੀਜ਼ ਦੀ ਸਾਡੇ ਨਾਲ ਸਾਂਝੀ ਕਰਨੀ ਚਾਹੋ ਤਾਂ ਜ਼ਰੂਰ ਆਓ ਔਰ ਇਸ ਨੰਬਰ 'ਤੇ ਗੱਲ ਕਰਕੇ ਜੋ ਕਿ ਸਕਰੀਨ ਦੇ ਉੱਤੇ ਆਲਰੇਡੀ ਆ ਰਿਹਾ ਹੈ। ਤਾਂ ਹਾਂਜੀ, ਔਰ ਜੋ ਇਹ ਕਈ ਜੋ ਸੁਨਹਿਰੀ ਯਾਦਾਂ ਹੁੰਦੀਆਂ ਹਨ, ਇਹ ਜ਼ਰੂਰੀ ਨਹੀਂ ਕਿ ਤੁਹਾਡੀਆਂ ਇਹ ਇੰਡੀਆ ਦੀਆਂ ਹੋਣ ਜਾਂ ਕਿਸੇ ਬਾਹਰਲੇ ਮੁਲਕ ਦੀਆਂ ਹੋਣ, ਸੁਨਹਿਰੀ ਯਾਦਾਂ ਇੱਥੇ ਦੀਆਂ ਵੀ ਹੋ ਸਕਦੀਆਂ, UK ਦੀਆਂ ਵੀ ਹੋ ਸਕਦੀਆਂ, ਜੋ ਤੁਸੀਂ ਗੁੱਡ ਟਾਈਮਸ ਦੇਖੇ ਹਨ ਉਸ ਦੇ ਨਾਲ ਜੋ ਯਾਦਾਂ ਹਨ ਉਹ ਕਈ ਅੱਛੀਆਂ ਵੀ ਹੁੰਦੀਆਂ ਅਤੇ ਕਈ ਥੋੜ੍ਹਾ ਜਿਹਾ ਕੌੜੀਆਂ ਵੀ ਹੁੰਦੀਆਂ, ਬਟ ਯਾਦਾਂ ਯਾਦਾਂ ਹੀ ਹੁੰਦੀਆਂ ਹਨ। ਤਾਂ ਜੋ ਸੁਨਹਿਰੀ ਯਾਦਾਂ ਹੁੰਦੀਆਂ ਅੱਛੀਆਂ ਹੁੰਦੀਆਂ ਹਨ, ਉਹਨਾਂ ਦਾ ਬੰਦਾ ਕਈ ਵਾਰੀ ਜ਼ਿਕਰ ਵੀ ਕਰ ਲੈਂਦਾ ਹੈ, ਪਰ ਜੋ ਥੋੜ੍ਹੀਆਂ ਬਹੁਤੀਆਂ ਕੁਛ ਦੁਖਦਾਇਕ ਹੁੰਦੀਆਂ ਹਨ ਉਹ ਕਿਸੇ ਵੇਲੇ ਉਸ ਦਾ ਜ਼ਿਕਰ ਨਹੀਂ ਕਰਦੇ, ਕਿਉਂਕਿ ਉਸ ਦੇ ਨਾਲ ਹੋਰ ਵੀ ਜੋ ਅਪਸੈਟ ਹੋ ਜਾਂਦੇ ਹਨ ਲੋਕ। ਤਾਂ ਜਿਸ ਤਰ੍ਹਾਂ ਅੱਜ ਫਿਰ ਇੱਕ ਵਾਰੀ ਇੱਕ ਬੇਟਾ ਜਸਪਾਲ ਸਿੰਘ ਉਹ ਆਪਣੀ ਆਪਣਾ ਬਰਥਡੇ ਮਨਾ ਰਿਹਾ ਹੈ, ਉਸਨੂੰ ਉਸਦੇ ਫੁੱਫੜ ਜੀ ਔਰ ਭਰਾ ਜਸਵਿੰਦਰ ਵੱਲੋਂ ਅ ਵੈਰੀ ਹੈਪੀ ਬਰਥਡੇ ਵਨਸ ਅਗੇਨ। ਅਤੇ ਹਾਂਜੀ, ਔਰ ਜੋ ਵੀ ਜੋ ਜੋ ਅੱਜ ਆਪਣਾ ਬਰਥਡੇ ਮਨਾ ਰਹੇ ਹਨ, ਵੈਡਿੰਗ ਐਨੀਵਰਸਰੀ ਮਨਾ ਰਹੇ ਹਨ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ, ਕਾਂਸੀ TV ਵੱਲੋਂ ਔਰ ਕਾਂਸੀ TV ਦੇ ਸਾਰੇ ਸਟਾਫ ਵੱਲੋਂ, ਟਰੱਸਟੀਜ਼ ਵੱਲੋਂ ਵੀ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਅਤੇ ਹਾਂਜੀ, ਔਰ ਚਲੋ ਸੁਨਹਿਰੀ ਯਾਦਾਂ, ਜਿਸ ਤਰ੍ਹਾਂ ਕਿ ਮੈਂ ਕਿਹਾ ਕਿ ਹਰ ਹਫ਼ਤੇ ਕੋਈ ਨਾ ਕੋਈ ਆਪਣੀ ਸੁਨਹਿਰੀ ਯਾਦ ਸੁਣਾ ਕੇ ਜਾਂਦਾ ਹੈ ਅਤੇ ਉਹ ਬੜਾ ਅੱਛਾ ਲੱਗਦਾ ਹੈ, ਅਤੇ ਤੁਹਾਡੀ ਸੁਨਹਿਰੀ ਯਾਦ ਸੁਣ ਕੇ ਸਾਨੂੰ ਕਈ ਗੱਲਾਂ ਆਪਣੀਆਂ ਵੀ ਚੇਤੇ ਆ ਜਾਂਦੀਆਂ ਹਨ। ਤਾਂ ਆਓ ਜੀ 03007072246 'ਤੇ ਆ ਕੇ ਤੁਸੀਂ ਆਪਣੀਆਂ ਸੁਨਹਿਰੀ ਯਾਦਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਔਰ ਸੁਨਹਿਰੀ ਯਾਦਾਂ ਤਾਂ ਅੱਜ ਕੱਲ੍ਹ ਦਾ ਹੁਣ ਦਿਨ ਹੁਣ ਤਕਰੀਬਨ 13 ਸਪਟੈਂਬਰ ਹੋ ਚੁੱਕਾ ਹੈ, ਅਤੇ ਜੋ ਅਗਰ ਪਿੱਛੇ ਦੇਖਿਆ ਜਾਵੇ ਤਾਂ ਇਹਨਾਂ ਦਿਨਾਂ ਦੇ ਵਿੱਚ ਕਾਫੀ ਠੰਡ ਵਗੈਰਾ ਹੋ ਜਾਂਦੀ ਸੀ, ਸਨੋਅ ਪੈਣੀ ਸ਼ੁਰੂ ਹੋ ਜਾਂਦੀ ਸੀ, ਔਰ ਇੱਦਾਂ ਹੀ ਲੱਗਦਾ ਸੀਗਾ ਕਿ ਜਿਸ ਤਰ੍ਹਾਂ ਕਿ ਤੁਸੀਂ ਪਿੰਜਣੀ ਦਾ ਰੂੰ ਪਿੰਜ ਹੋ ਰਿਹਾ ਹੈ ਅਤੇ ਉਹ ਸਾਰਾ ਥੱਲੇ ਵਿਛਿਆ ਹੋਇਆ ਅਤੇ ਉਹਦੇ ਉੱਤੋਂ ਦੀ ਤੁਸੀਂ ਤੁਰੇ ਜਾਂਦੇ ਆ ਜਦੋਂ ਸਨੋਅ ਪੈਂਦੀ ਹੈ, ਅਤੇ ਇੱਦਾਂ ਸੋਫਟ ਸਨੋਅ ਹੁੰਦੀ ਹੈ ਔਰ ਪੈਰਾਂ ਦੇ ਨਾਲ ਹੀ ਮਿੱਧੀ ਜਾਂਦੀ ਹੈ, ਕੋਈ ਸਲਿਪ ਨਹੀਂ ਹੁੰਦਾ। ਅਗਰ ਹਾਂ ਥੋੜ੍ਹਾ ਬਹੁਤਾ ਉੱਚਾ ਨੀਵਾਂ ਜਗ੍ਹਾ ਹੋਵੇ ਤਾਂ ਜ਼ਰੂਰ ਥੋੜ੍ਹੀ ਬਹੁਤੀ ਇੱਦਾਂ ਹੋਣ ਲੱਗ ਪੈਂਦੀ ਹੈ। ਅਤੇ ਮੇਰਾ ਖਿਆਲ ਹੈ ਕਿ ਜਿਹਨਾਂ ਲੋਕਾਂ ਨੇ ਸਨੋਅ ਦੇਖੀ ਹੈ ਉਹਨਾਂ ਨੂੰ ਪਤਾ ਹੋਵੇਗਾ ਕਿ ਜਦੋਂ ਸਨੋਅ ਪੈਣੀ ਸ਼ੁਰੂ ਹੋ ਜਾਂਦੀ ਹੈ ਤਾਂ ਉਦੋਂ ਠੰਡ ਬਿਲਕੁਲ ਨਹੀਂ ਹੁੰਦੀ, ਠੰਡ ਆਉਂਦੀ ਹੈ ਉਸ ਤੋਂ ਬਾਅਦ ਦੇ ਵਿੱਚ ਜਾਂ ਉਦੋਂ ਪਹਿਲਾਂ ਥੋੜ੍ਹੀ ਬਹੁਤੀ ਠੰਡ ਹੁੰਦੀ ਹੈ। ਅਤੇ ਸਨੋਅ ਜਦੋਂ ਪੈਂਦੀ ਹੈ ਤਾਂ ਉਦੋਂ ਥੋੜ੍ਹੀ ਥੋੜ੍ਹੀ ਗਰਮੀ ਜਿਹੀ ਮਹਿਸੂਸ ਹੁੰਦੀ ਹੈ ਸਾਰਿਆਂ ਨੂੰ। ਔਰ ਅਗਰ ਤੁਸੀਂ ਵੀ ਆਪਣੀ ਸਨੋਅ ਦੀਆਂ ਕੋਈ ਯਾਦਾਂ ਜਾਂ ਫਿਰ ਠੰਡ ਦੀਆਂ ਯਾਦਾਂ ਜਾਂ ਫਿਰ ਕੋਈ ਪੁਰਾਣੀਆਂ ਕਿਸ ਤਰ੍ਹਾਂ ਇੱਥੇ ਬਿਹੇਵੀਅਰ ਹੁੰਦਾ ਸੀਗਾ, ਕਿਸ ਤਰ੍ਹਾਂ ਲੋਕ ਸਨੋਅ ਦੇ ਵਿੱਚ ਬਿਹੇਵ ਕਰਦੇ ਸਨ, ਇਸ ਬਾਰੇ ਵੀ ਕੁਝ ਕਹਿਣਾ ਚਾਹੋ ਤਾਂ ਜ਼ਰੂਰ 03007072246 'ਤੇ ਆ ਕੇ ਤੁਸੀਂ ਆਪਣੀਆਂ ਸੁਨਹਿਰੀ ਯਾਦਾਂ ਸਾਂਝੀਆਂ ਕਰ ਸਕਦੇ ਹੋ।
ਤਾਂ ਚਲੋ ਹਾਂਜੀ ਔਰ ਖਬਰਾਂ ਦੇ ਵਿੱਚ ਤੁਸੀਂ ਸ਼ਾਇਦ ਸੋਚਿਆ ਹੋਵੇ ਸੁਣਿਆ ਹੋਵੇਗਾ ਕਿ ਸਪੋਰਟਸ ਦੇ ਵਿੱਚ ਐਮਾ ਜੋ ਕਿ ਇੱਕ 18 ਸਾਲ ਦੀ ਲੜਕੀ ਹੈ ਉਸਨੇ ਟੈਨਿਸ ਦੇ ਵਿੱਚ ਜੋ ਟੌਪ ਦੀ ਪੋਜੀਸ਼ਨ ਹਾਸਿਲ ਕੀਤੀ ਹੈ ਅਤੇ ਉਸ ਬਾਰੇ ਵੀ ਕਾਫੀ ਕੁਛ ਪਿਛਲੇ 2-3 ਦਿਨਾਂ ਤੋਂ ਟੀਵੀ 'ਤੇ ਔਰ ਖਬਰਾਂ ਦੇ ਵਿੱਚ ਆ ਰਿਹਾ ਹੈ ਅਗਰ ਇਸ ਬਾਰੇ ਵੀ ਤੁਸੀਂ ਕੋਈ ਗੱਲਬਾਤ ਕਰਨੀ ਚਾਹੋ ਤਾਂ ਜ਼ਰੂਰ ਕਰ ਸਕਦੇ ਹੋ ਕਿਉਂਕਿ ਇਹ ਐਮਾ ਜੋ ਇਹ ਲੜਕੀ ਬ੍ਰਿਟਨ ਦੀ ਹੈ ਉਹ ਏ ਲੈਵਲ ਦੀ ਸਟੂਡੈਂਟ ਹੈ ਪਰ ਉਸਨੇ ਇਸ ਮੈਦਾਨ ਦੇ ਵਿੱਚ ਬਹੁਤ ਹੀ ਤਰੱਕੀ ਕੀਤੀ ਹੈ ਔਰ ਇਸ ਛੋਟੀ ਉਮਰ ਦੇ ਵਿੱਚ ਹੀ ਦੇਖੋ ਕਿੰਨਾ ਵੱਡਾ ਜੋ ਇਹ ਅਚੀਵਮੈਂਟ ਇਹਨੇ ਹਾਸਿਲ ਕੀਤੀ ਹੈ ਤਾਂ ਹਾਂਜੀ ਔਰ ਅਗਰ ਤੁਸੀਂ ਕੋਈ ਆਪਣੀ ਐਜੂਕੇਸ਼ਨ ਬਾਰੇ ਜਾਂ ਕਿਸੇ ਸਪੋਰਟਸ ਬਾਰੇ ਵੀ ਕੋਈ ਗੱਲਬਾਤ ਕਰਨੀ ਚਾਹੋ ਕਿ ਕਿਸ ਤਰ੍ਹਾਂ ਤੁਸੀਂ ਵੀ ਜਦੋਂ ਸਕੂਲ ਯੂਨੀਵਰਸਿਟੀ ਦੇ ਵਿੱਚ ਹੁੰਦੇ ਸੀ ਸਪੋਰਟਸ ਦੇ ਵਿੱਚ ਹਿੱਸਾ ਲੈਂਦੇ ਹੁੰਦੇ ਸੀ ਤਾਂ ਉਸ ਬਾਰੇ ਵੀ ਗੱਲ ਕਰ ਸਕਦੇ ਹੋ ਤਾਂ ਮੈਨੂੰ ਤਾਂ ਸਿਰਫ ਇੰਨਾ ਹੀ ਚੇਤਾ ਹੈ ਜਦੋਂ ਕਿ ਇੰਡੀਆ 'ਚ ਹੁੰਦੇ ਸੀ ਉਦੋਂ ਗੁੱਲੀ ਡੰਡਾ ਖੇਡਦੇ ਹੁੰਦੇ ਸੀ ਜਾਂ ਫਿਰ 6 ਟਹਿਣੀ ਜਾਂ 8 ਟਹਿਣੀ ਉਹ ਖੇਡਦੇ ਹੁੰਦੇ ਸੀ ਜਾਂ ਫਿਰ ਉੱਥੇ ਫੁੱਟਬਾਲ ਵਾਲੀਬਾਲ ਅਤੇ ਕਬੱਡੀ ਮੇਨਲੀ ਪਿੰਡਾਂ ਦੇ ਵਿੱਚ ਜਦੋਂ ਸਾਰੇ ਸ਼ਾਮ ਨੂੰ ਬੱਚੇ ਵਿਹਲੇ ਹੋ ਜਾਂਦੇ ਸੀ ਆਪਣੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਪਾਣੀ ਪੁਣੀ ਡਾਹ ਕੇ ਜਦੋਂ ਥੋੜ੍ਹਾ ਜਿਹਾ ਵਿਹਲੇ ਹੋ ਜਾਂਦੇ ਸੀ ਤਾਂ ਇਹ ਚੀਜ਼ ਹੀ ਬਾਹਰ ਖੇਤਾਂ ਦੇ ਵਿੱਚ ਜੇ ਕਿਤੇ ਹਲ ਹੁਲ ਵਾਹਿਆ ਹੁੰਦਾ ਸੀਗਾ ਉੱਥੇ ਦੇਖ ਕੇ ਅਤੇ ਇਕੱਠੇ ਹੋ ਜਾਂਦੇ ਸੀ ਕਬੱਡੀ ਖੇਡਦੇ ਸੀ ਬੜਾ ਮਜ਼ਾ ਆਉਂਦਾ ਹੁੰਦਾ ਸੀਗਾ ਭਾਵੇਂ ਠੰਡ ਲੱਗਦੀ ਹੁੰਦੀ ਸੀ ਅਤੇ ਪਰ ਫਿਰ ਵੀ ਕੰਬਲ ਕੁੰਬਲ ਵੀ ਲਏ ਹੁੰਦੇ ਸੀ ਨੱਠੇ ਭੱਜੇ ਫਿਰਦੇ ਹੁੰਦੇ ਸੀ ਸਾਰੇ ਇਹ ਪੁਰਾਣੀਆਂ ਯਾਦਾਂ ਕਿਸੇ ਵੇਲੇ ਜਦੋਂ ਬੈਠੇ ਹੋਈਏ ਅਤੇ ਇੱਕ ਫਿਲਮ ਦੀ ਤਰ੍ਹਾਂ ਸਾਡੇ ਸਾਹਮਣੇ ਲੰਘ ਜਾਂਦੀਆਂ ਹਨ ਅਤੇ ਇਸ ਤਰ੍ਹਾਂ ਮੇਰਾ ਖਿਆਲ ਤੁਹਾਡੇ ਕੋਲ ਵੀ ਕਈ ਸੁਨਹਿਰੀ ਯਾਦਾਂ ਹੋਣੀਆਂ ਜੋ ਕਿ ਤੁਸੀਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ ਤਾਂ ਜ਼ਰੂਰ ਆਓ 03-00-770-2246 'ਤੇ ਆ ਕੇ ਸਾਡੇ ਨਾਲ ਇਹ ਸੁਨਹਿਰੀ ਯਾਦਾਂ ਆਪਣੀਆਂ ਸਾਂਝੀਆਂ ਕਰੋ ਤਾਂ ਹਾਂਜੀ ਔਰ ਹੁਣ ਅੱਜ ਤਾਂ ਮੇਰਾ ਖਿਆਲ ਹੈ ਕਿ ਜੋ ਇੱਥੇ UK ਦੇ ਵਿੱਚ ਰਹਿਣ ਵਾਲੇ ਹਨ ਉਹਨਾਂ ਨੇ ਮਹਿਸੂਸ ਕੀਤਾ ਹੋਣਾ ਕਿ ਹੁਣ ਠੰਡ ਆ ਰਹੀ ਹੈ ਕ੍ਰਿਸਮਿਸ ਨੇੜੇ ਆ ਰਹੀ ਹੈ ਕਿਉਂਕਿ ਅੱਜ ਕਾਫੀ ਠੰਡ ਦਾ ਔਰ ਕੁਛ ਮੌਸਮ ਵੀ ਇੱਦਾਂ ਦਾ ਸੀਗਾ ਠੰਡਾ ਮੌਸਮ ਸੀਗਾ ਅਤੇ ਇਸ ਬਾਰੇ ਵੀ ਅਗਰ ਤੁਸੀਂ ਕੁਛ ਕਹਿਣਾ ਚਾਹੋ ਤਾਂ ਜ਼ਰੂਰ 03-00-770-2246 'ਤੇ ਆ ਕੇ ਗੱਲਬਾਤ ਕਰ ਸਕਦੇ ਹੋ ਹਾਂਜੀ ਸੁਨਹਿਰੀ ਯਾਦਾਂ ਅਤੇ ਜਦੋਂ ਸੁਨਹਿਰੀ ਯਾਦਾਂ ਗੋਲਡਨ ਮੈਮਰੀਜ਼ ਇਹ ਵੀ ਇੱਕ ਲਾਈਫ ਦਾ ਹਿੱਸਾ ਹੁੰਦੀਆਂ ਹਨ ਹੁੰਦੀਆਂ ਹਰੇਕ ਕੋ ਹਨ ਕੋਈ ਆਪਣੀਆਂ ਸੁਨਹਿਰੀ ਯਾਦਾਂ ਕੋਈ ਸੁਣਾ ਦਿੰਦਾ ਹੈ ਐਕਸਪ੍ਰੈਸ ਕਰ ਲੈਂਦਾ ਹੈ ਅਤੇ ਕਈ ਆਪਣੀਆਂ ਜੋ ਪਿਆਰੀਆਂ ਸੁਨਹਿਰੀ ਯਾਦਾਂ ਹਨ ਉਹ ਆਪਣੇ ਕੋਲ ਹੀ ਦਿਲ ਵਿੱਚ ਹੀ ਰੱਖਦਾ ਹੈ ਸੁਨਹਿਰੀ ਯਾਦਾਂ ਇਹ ਵੀ ਹੋ ਸਕਦੀਆਂ ਹਨ ਕਿ ਤੁਹਾਡੇ ਮਾਤਾ ਪਿਤਾ ਦੀਆਂ ਜੋ ਜਿਸ ਟਾਈਮ ਉਹਨਾਂ ਨਾਲ ਬਤੀਤ ਕੀਤਾ ਉਹ ਵੀ ਹੋ ਸਕਦੇ ਹਨ ਹਾਂਜੀ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ ਵੈਲਕਮ ਹੈ ਤੁਹਾਡਾ ਕਾਂਸੀ ਟੀਵੀ 'ਤੇ ਹਾਂਜੀ ਮੈਂ ਆਪਣੇ ਚਰਨਜੀਤ ਸਿੰਘ ਕੁਆਂਟੀ ਤੋਂ ਬੋਲਦਾ ਹੈਗਾ ਹਾਂਜੀ ਹਾਂਜੀ ਤੁਹਾਨੂੰ ਹਾਂਜੀ ਸਤਿ ਸ਼੍ਰੀ ਅਕਾਲ ਅਤੇ ਜੈਗਰਦੇਵ ਕਹਿੰਦੇ ਹਾਂ ਬਾਕੀ ਸਾਰਿਆਂ ਨੂੰ ਸੁਣਨ ਵਾਲਿਆਂ ਸਤਿ ਸ਼੍ਰੀ ਅਕਾਲ ਜੀ ਵੀਰ ਜੀ ਥੋੜ੍ਹਾ ਜਿਹਾ ਉੱਚੀ ਬੋਲੋ ਮਹਾਰਾਜ ਜੀ ਉਹਨਾਂ ਦੇ ਵਿਆਹ ਦੀਆਂ ਵੀ ਸਾਰਿਆਂ ਨੂੰ ਵੀ ਵਧਾਈਆਂ ਦਿੰਦੇ ਹਾਂ ਕਿਉਂਕਿ ਮਹਾਂਪੁਰਸ਼ਾਂ ਦਾ ਜਿਹੜਾ ਹੈਗਾ ਆਸ਼ੀਰਵਾਦ ਹੈਗਾ ਆਪਾਂ ਨੂੰ ਵੀ ਚਾਹੀਦਾ ਹੈਗਾ ਅਤੇ ਅਸੀਂ ਹਮੇਸ਼ਾ ਹੀ ਲੋੜੀਦਾ ਹੈਗਾ ਸਾਰੇ ਜਿੱਦਾਂ ਹੈਗੇ ਆਪਣੇ ਕੋਈ ਵੀ ਵਿਆਹ ਦੀਆਂ ਖੁਸ਼ੀਆਂ ਨਾਲੋ ਜਾਂ ਹੋਰ ਵੀ ਕੋਈ ਵੀ ਖੁਸ਼ੀ ਹੈਗੀ ਆ ਅਤੇ ਆਪਾਂ ਨੂੰ ਉਹਨਾਂ ਤੋਂ ਉਤਸ਼ਾਹ ਮਿਲਦਾ ਹੈਗਾ ਅਤੇ ਜਦੋਂ ਵੀ ਆਪਾਂ ਉਹਨਾਂ ਦਾ ਨਾਂ ਲੈਂਦੇ ਹੈਗੇ ਹਾਂ ਆਪਣੇ ਵੀ ਕੰਮ ਕਾਰ ਕਰਦੇ ਹੈਗੇ ਹਾਂ ਅਤੇ ਬਹੁਤ ਹੀ ਸੋਹਣਾ ਲੱਗਦਾ ਹੈਗਾ ਅਤੇ ਇਹ ਚਾਹੁੰਦੇ ਹਾਂ ਜਿੱਦਾਂ ਵੀ ਕਿਉਂ ਆਪਾਂ ਕਿਸੇ ਪਹਿਲਾਂ ਵੀ ਗੱਲ ਕੀਤੀ ਸੀਗੀ ਜਦ 9/11 ਦਾ ਵੀ ਮਸਲਾ ਸੀਗਾ ਹੋਰ ਵੀ ਜਦੋਂ ਹੈਗੇ ਆ ਕਈ ਵੀ ਦੁਨੀਆਂ ਦੇ ਵਿੱਚ ਉਹ ਕਿਤੇ ਵੀ ਹੈਗਾ ਵੀ ਮੀਂਹ ਦੇ ਨਾਲ ਹੈਗਾ ਲੋਕ ਤੰਗ ਹੈਗੇ ਆ ਉਹ ਕਰੋਨਾ ਦੀ ਬਿਮਾਰੀ 'ਚ ਆ ਗਿਆ ਹੈਗਾ ਹੁਣ ਅੱਜ ਕੱਲ੍ਹ ਡੇਂਗੂ ਦੀ ਵੀ ਬਿਮਾਰੀ ਆਈ ਹੈਗੀ ਆ ਅਤੇ ਬਹੁਤ ਹੀ ਦੁਨੀਆਂ ਦੁਖੀ ਹੈਗੀ ਅਸੀਂ ਤਾਂ ਇਹ ਪ੍ਰੇ ਕਰਦੇ ਹੈਗੇ ਹਾਂ ਅਤੇ ਮਹਾਰਾਜ ਸਾਰਿਆਂ ਨੂੰ ਜਿਹੜਾ ਖੁਸ਼ੀਆਂ ਦੇਵੇ ਤਾਂ ਜਿਸ ਤਰ੍ਹਾਂ ਹੈਗੇ ਆਪਣੀਆਂ ਖੁਸ਼ੀਆਂ ਮਨਾਉਣ ਸਾਰੇ ਹੀ ਅਤੇ ਰਲ ਮਿਲ ਕੇ ਜਿਹੜਾ ਬਹੁਤ ਸੋਹਣਾ ਸੰਸਾਰ ਬਣਿਆ ਰਹੇ ਉਹੀ ਅਸੀਂ ਬੇਨਤੀਆਂ ਕਰਦੇ ਹਾਂ ਅਤੇ ਸਾਰੇ ਜੇ ਕਿਸੇ ਦਾ ਵੀ ਕੋਈ ਵੀ ਹੋ ਸਕਦਾ ਹੈ ਕਿਸੇ ਦੀ ਵੀ ਕੋਸ਼ਿਸ਼ ਕਰੋ ਜਾਣ ਕੇ ਹੈਲਪ ਕਰਨ ਵੀ ਜਿੱਦਾਂ ਅਤੇ ਕਿਉਂਕਿ ਜੇ ਲੜਾਈ ਝਗੜਿਆਂ ਦੇ ਵਿੱਚ ਕੋਈ ਜਿੱਦਾਂ ਹੈਗਾ ਅਤੇ ਕੋਈ ਇੰਨਾ ਕੋਈ ਫਾਇਦਾ ਨਹੀਂ ਹੈਗਾ ਨੁਕਸਾਨ ਹੀ ਹੁੰਦਾ ਹੈਗਾ ਆ ਸੋ ਇਹ ਨਾਲ ਜਿਹੜੀ ਮਾਇਆ ਹੈਗੀ ਉਹ ਚੰਗੇ ਪਾਸੇ ਲਾਈ ਜਾਵੇ ਤਾਂ ਬਹੁਤ ਸੋਹਣਾ ਹੈਗਾ ਸੋ ਮੈਂ ਇਹੀ ਬੇਨਤੀਆਂ ਕਰਦਾ ਹੈਗਾ ਅਤੇ ਸਾਰਿਆਂ ਨੂੰ ਜੈ ਗੁਰਦੇਵ ਸਤਿ ਸ਼੍ਰੀ ਅਕਾਲ ਪਾਉਂਦੇ ਹਾਂ
थैंक यू जी। ओके जी, थैंक यू वेरी मच। इन्हों के वीर जी के बड़े अच्छे विचार सन, कहते हैं कि सारे ने रल मिल के रहना चाहिए। बिल्कुल जी, थैंक यू वेरी मच इन्हों का। और हाँ जी, और तो साढ़े टेलीफोन का नंबर है 0300-770-2246। ये नंबर जो है साढ़े नाल जोड़ता है स्टूडियो के कांसी टीवी के स्टूडियो के सुनहरी यादा। तो जिस तरह मैं दस्या कि सुनहरी यादा तुहाड़ियां सिर्फ इस मुल्क दियां नहीं होंदियां, किसी भी टाइप दियां हो सकदियां, किसी भी मुल्क दियां हो सकदियां। इत्थे भी तुसीं कितें हॉलीडे करन भी जाओ, वह भी जो तुहाड़ी सुनहरी याद है उस बारे भी गल कर सकते हो। और तां जिस तरह मैं दस्या कि नंबर 0300-770-2246 है। तो मेरिया कुछ सुनहरी यादा अगर मैं चला जावां पिछे तो अफ्रीका दियां भी हन, क्योंकि मेरे जो एजुकेशन में जो भी ली है दूसरी जमात तो लैके मैं छेवीं जमात में पढ़ता हूँ सगा जदों के छड़ के इंडिया चले गए हाँ। तो उत्थे दे भी कई मेरे वीर दोस्त भैन भरा जो मेरे नाल पढ़ते होंगे सन। हैलो जी, कॉल ले रहे हैं। हैलो जी, वेलकम है तुहाडा कांसी टीवी ते। तुसी कौन बोल रहे हो और कितों बोल रहे हो? हाँ जी पमरा साहब, तुहानू तुहाडे स्टाफ नू तुहाडे दर्शकां नू गुरदेव सिंह भोगल वालों अदाब नमस्कार सत श्री अकाल। जय गुरदेव ते वाहिगुरु जी का खालसा वाहिगुरु जी की फतेह। जी जांबो जी, जांबो जी, हाँ जी वेलकम है जी तुहाडा। पमरा साहब किवें ठीक ठाक हो? बस बहुत वधिया जी, ठीक है। तुसी सुनाओ की हाल चाल? मेरा हाल तो थोड़ा जिहा ढिल्ला ही है, दाड़ दी पेश जान दिंदी, दाड़ दुखदी है। बहुत सारिया ने मुबारक बधाईया। देखो जी, गुरु नानक पातशाह की जिहड़ी ब्यूटी सी, खूबसूरती सी ना उन्होंने सोच विचार की खूबसूरती ए सी, जिथे भी गुरु नानक पातशाह गए है ना, चार उदासियां धारण कीतियां दुनिया दे विच, कोई रहब किसे रहबर ने इन्ना सफर तय नहीं किया जिन्ना गुरु नानक पातशाह ने किया। हाँ सही गल है, हाँ जी। हिस्टोरिकल फैक्ट वा जी। तो और जिन्हें भी लोग जिन्हें भी धर्मां दे मजहबां दे भाईचारे दे लोग मिले ने, और सारियां नूं गुरु नानक पातशाह ने यह कहा सी कि तुसीं आपो अपने धर्म दे विच पक्के रहो। पक्के रहो, बिल्कुल जी। पक्के दा मतलब यह हुंदा सीगा, हमेशा पक्के दा मतलब यह हुंदा सी कि सच नाल जुड़े रहो तुसीं। बिल्कुल जी, हाँ जी। जिन्ना चिर तुसीं सच नाल जुड़े रहोगे तो यह दुनिया स्वर्ग पैराडाइज जिदा गोरे कहिंदे आ बड़े बड़े रहेगी, क्योंकि यह सच नाल टुट गए, सच नूं यह छड के यह कूड़ नूं यह झूठ नूं ਇਹ ਜੱਫੀ ਪਾ ਕੇ ਬੈਠੀ ਆ ਦੁਨੀਆ ਤੇ, ਤਾਂ ਆ ਸਾਰਾ ਸਾਡਾ ਸਾਡੇ ਜਿਹੜਾ ਆ ਹਾਲ ਹੋਇਆ ਦੁਨੀਆ ਦਾ ਹੋਇਆ ਹੀ ਤਾਂ ਆ। ਹਾਂਜੀ ਹਾਂਜੀ, ਇਹ ਆਪਾਂ ਮੰਨੀਏ ਤੇ ਭਾਵੇਂ ਨਾ ਨਹੀਂ ਮੰਨੀਏ, ਪਰ ਇਹ ਮੰਨਣ ਵਾਲੀ ਗੱਲ ਹੁਣ ਦੁਨੀਆ ਜਿਹੜੀ ਨਹੀਂ ਸੀ ਉਹ ਵੀ ਮੰਨਦੀ ਆ ਵੀ ਕੋਈ ਨਾ ਕੋਈ ਕਾਰਨ ਜ਼ਰੂਰ ਹੈ, ਕਿਉਂਕਿ ਗੁਰਬਾਣੀ ਵਿੱਚ ਮਹਾਰਾਜ ਨੇ ਕਿਹਾ ਵੀ ਕਾਰਨ ਬਾਜੋ ਕਰਮ ਨਾ ਕੋਈ, ਕੋਈ ਦੇਰ ਇਜ਼ ਨਥਿੰਗ ਵਿਦਆਊਟ ਰੀਜ਼ਨ, ਜੀ ਜੀ ਹੈ ਨਾ ਜੀ। ਇਸ ਕਰਕੇ ਅਸੀਂ ਮਾਲਕ ਨੂੰ ਛੱਡ ਦਿੱਤਾ ਤੇ ਮਾਇਆ ਨੂੰ ਜੱਫੀ ਪਾ ਲਈ ਆ, ਹਾਂਜੀ ਹਾਂਜੀ, ਸੱਚ ਛੱਡ ਦਿੱਤਾ। ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਕਦੇ ਕਦੇ ਕਿਸੇ ਦੀ ਜ਼ਬਰਦਸਤੀ ਨਹੀਂ ਕੀਤੀ ਵੀ ਤੁਸੀਂ ਮੇਰੇ ਧਰਮ ਵਿੱਚ ਆ ਜਾਓ ਜਾਂ ਮੈਂ ਜੋ ਕਹਿੰਦਾ ਮੇਰੇ ਨਾਲ, ਬਿਲਕੁਲ ਉਹਨੀ ਤਾਂ ਆਪਣੇ ਬੱਚਿਆਂ ਨੂੰ ਨਹੀਂ ਕਦੇ ਜ਼ਬਰਦਸਤੀ ਕੀਤੀ ਸਾਡੇ ਗੁਰੂ ਸਾਹਿਬਾਨ ਨੇ ਸਾਰਿਆਂ ਨੇ, ਜਿਹੜਾ ਜਿਹੜੇ ਯੋਗ ਹੁੰਦੇ ਸੀਗੇ ਜਿਹੜੇ ਕਾਬਲ ਹੁੰਦੇ ਸੀਗੇ ਗੁਰਤਾ ਗੱਦੀ ਦੇ ਬੈਠਣ ਉਹਨੂੰ ਗੁਰਤਾ ਗੱਦੀ ਮਿਲਦੀ ਸੀ। ਬਿਲਕੁਲ ਜੀ ਸਹੀ ਗੱਲ, ਹਾਂਜੀ ਹੈ ਨਾ ਜੀ, ਦੈਟ ਇਜ਼ ਅ ਬਿਊਟੀ ਆਫ ਇਟ। ਨਹੀਂ ਤਾਂ ਬਾਕੀ ਸਾਰੀ ਹਿਸਟਰੀ ਭਮਰਾ ਸਾਹਿਬ ਤੁਸੀਂ ਪੜ੍ਹੇ ਲਿਖੇ ਬੰਦੇ ਤੁਹਾਨੂੰ ਪਤਾ ਹੀ ਹੈ ਨਾ ਵੀ ਚਾਹੇ ਮਿਡਲ ਈਸਟ ਦੇ ਅਫਗਾਨੀ ਦੌਰਾਨੀ ਤਰਕੀ ਜਿੰਨੇ ਵੀ ਰਾਜੇ ਮਹਾਰਾਜੇ ਕਿੱਦਾਂ ਜ਼ੋਰ ਦੇ ਨਾਲ ਧਰਮ ਤਬਦੀਲ ਕਰਾਉਂਦੇ ਸੀਗੇ, ਅੱਜ ਵੀ ਦੇਖੋ ਪੈਸੇ ਦੇ ਕੇ ਕਰਾ ਰਹੇ ਨੇ, ਕੋਈ ਡਰਾ ਕੇ ਕਰਾ ਰਿਹਾ ਜਿਹਨੂੰ ਸਾਮ ਦਾਮ ਦੰਡ ਭੇਦ ਕਹਿੰਦੇ ਨੇ, ਬੜਾ ਕੁਛ ਵਰਤ ਰਿਹਾ ਪਰ ਗੁਰੂ ਨਾਨਕ ਪਾਤਸ਼ਾਹ ਦੀ ਦੁਨੀਆਂ ਦੇ ਵਿੱਚ ਇਹ ਬਿਊਟੀ ਇਹ ਸੀ ਕਿ ਉਹਨਾਂ ਨੇ ਕਿਸੇ ਦੀ ਜ਼ਬਰਦਸਤੀ ਕਦੇ ਨਹੀਂ ਕੀਤੀ, ਉਹਨਾਂ ਕੋਲ ਇੱਕ ਹਥਿਆਰ ਸੀਗਾ ਉਹ ਸੀਗਾ ਦਲੀਲ ਦਾ ਤੇ ਪਿਆਰ ਦਾ, ਪਿਆਰ ਦਾ ਬਿਲਕੁਲ ਜੀ ਆ ਸੀਗਾ ਜੀ। ਔਰ ਤੇ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਦੇ ਜਿਹੜਾ ਸੁਨਹਿਰੀ ਯਾਦ ਵਾ ਤੁਹਾਡੀ ਆਪਣੇ ਪ੍ਰੋਗਰਾਮ ਦਾ ਨਾਂ ਜਿਹੜਾ ਆਪਣੇ ਭਮਰਾ ਸਾਹਿਬ, ਅਸੀਂ ਬਟਾਲੇ ਗਏ ਹਾਂ, ਉਹ ਕੰਧ ਸਾਹਿਬ ਜਿਹੜਾ ਗੁਰਦੁਆਰਾ ਨਾ ਕੰਧ ਜਿਹੜੀ ਸ਼ੀਸ਼ੇ ਵਿੱਚ ਰੱਖੀ ਉਹਦੇ ਦਰਸ਼ਨ ਕੀਤੇ ਹੋਏ ਨੇ ਅਸੀਂ। ਅੱਛਾ ਜੀ, ਹਾਂ ਜਾ ਕੇ ਆਏ ਹਾਂ ਵੀ ਉਹ ਵੀ ਦੇਖੋ ਕਿੱਦਾਂ ਦਾ ਸਮਾਂ ਸੀਗਾ ਵੀ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਬਰਾਤ ਗਈ ਆ ਤੇ ਜਿਹੜੇ ਉਹਨਾਂ ਦੇ ਸਹੁਰਾ ਸਾਹਿਬ ਸੀ ਨਾ ਮੂਲ ਚੰਦ, ਉਹਨਾਂ ਨੂੰ ਚੰਗੇ ਨਹੀਂ ਸੀ ਲੱਗੇ, ਕਿਉਂਕਿ ਆਮ ਬਰਾਤਾਂ ਜਾਂਦੀਆਂ ਭੰਗੜੇ ਪੈਂਦੇ ਨੇ ਢੋਲ ਵੱਜਦੇ ਨੇ ਬੜਾ ਕੁਛ ਹੁੰਦਾ, ਪਰ ਗੁਰੂ ਨਾਨਕ ਪਾਤਸ਼ਾਹ ਦੀ ਜਦੋਂ ਬਰਾਤ ਗਈ ਆ ਤੇ ਉਹ ਸ਼ਬਦ ਪੜ੍ਹਦੇ ਗਏ ਸੀ,
ਤੇ ਉਹਨਾਂ ਨੂੰ ਚੰਗਾ ਨਹੀਂ ਲੱਗਾ ਸੀਗਾ ਤੇ ਉਹ ਕਹਿੰਦੇ ਸੀ ਤੇ ਮੈਂ ਤਾਂ ਕਾਲੂ ਜੀ ਨੂੰ ਸਬਕ ਸਿਖਾਉਣਾ ਮੂਲ ਚੰਦ ਕਹਿਣ ਲੱਗੇ ਤੇ ਉਹ ਕੰਧ ਦੀ ਜਿਹੜੀ ਦੀਵਾਰ ਸੀ ਬਿਲਕੁਲ ਡਿੱਗਣ ਵਾਲੀ ਉੱਥੇ ਬਿਠਾ ਲਿਆ ਗੁਰੂ ਨਾਨਕ ਪਾਤਸ਼ਾਹ ਨੂੰ ਸਿਰਫ ਇਸ ਕਰਕੇ ਕਿ ਮੈਂ ਮੂਲ ਚੰਦ ਇਹ ਕਹਿੰਦਾ ਸੀ ਮੈਂ ਕਲਿਆਣ ਦਾਸ ਨੂੰ ਮੈਂ ਸਬਕ ਸਿਖਾਉਣਾ ਵੀ ਇਹ ਕੀ ਕੀਤਾ ਏਦਾਂ ਬਰਾਤ ਥੋੜ੍ਹੀ ਚਾਹੀਦੀ ਆ ਹਾਂ ਦੇਖੋ ਤੇ ਇਹ ਤੇ ਮੈਂ ਜੇ ਕਹੋ ਤੇ ਮੈਂ ਇੱਕ ਦੋ ਬੰਦ ਬੋਲਦੇ ਹਾਂ ਹਾਂ ਬਿਲਕੁਲ ਜੀ ਅੱਛਾ ਭਮਰਾ ਸਾਹਿਬ ਲਿਖਿਆ ਬਈ ਸੁਲਤਾਨਪੁਰ ਲੋਧੀ ਤੋਂ ਚੜੀ ਸੀ ਜੰਜ ਸੋਹਣੀ ਸੁਲਤਾਨਪੁਰ ਲੋਧੀ ਤੋਂ ਚੜੀ ਸੀ ਜੰਜ ਸੋਹਣੀ ਜਾਂਜੀ ਜਾਂਜੀ ਜੰਜ ਦੇ ਨਿਆਰੇ ਹੀ ਨਜ਼ਰ ਆਏ ਬਟਾਲੇ ਸ਼ਹਿਰ ਨੂੰ ਗੁਰੂ ਬਾਬੇ ਭਾਗ ਲਾਏ ਆਮ ਲਾੜਿਆਂ ਤੋਂ ਵੱਖਰੇ ਲਾੜੇ ਨਜ਼ਰ ਆਏ ਬਿਲਕੁਲ ਮੂਲ ਚੰਦ ਤੇ ਸਾਕ ਸੰਬੰਧੀਆਂ ਲੱਗੀ ਨਾ ਸਮਝ ਕੋਈ ਕਿਉਂਕਿ ਉਹ ਦੁਨਿਆਵੀ ਸਨ ਗੁਰੂ ਨਾਨਕ ਪਾਤਸ਼ਾਹ ਨਿਰੰਕਾਰੀ ਸਨ ਆਹ ਫਰਕ ਸੀਗਾ ਬਿਲਕੁਲ ਜੀ ਸਹੀ ਗੱਲ ਹਾਂਜੀ ਮੂਲ ਚੰਦ ਤੇ ਸਾਕ ਸੰਬੰਧੀਆਂ ਲੱਗੀ ਨਾ ਸਮਝ ਕੋਈ ਐਸੀ ਜੰਜ ਦੀ ਨਹੀਂ ਸੀ ਆਸ ਕੋਈ ਓਏ ਗੁਰਮੁਖ ਜਾਂਜੀਆਂ ਗੁਰੂ ਦੇ ਗੀਤ ਗਾਏ ਪਹਿਲੀ ਵਾਰ ਘਟੀ ਸੀ ਘਟਨਾ ਖਾਸ ਕੋਈ ਕੋਈ ਹਾਂਜੀ ਮੂਲ ਚੰਦ ਨੇ ਕਦੇ ਨਹੀਂ ਸੀ ਦੇਖਿਆ ਏਦਾਂ ਹਾਂਜੀ ਅੱਗੇ ਲਿਖਿਆ ਜੀ ਰਲ ਮਿਲ ਕੇ ਘਰਦਿਆਂ ਇੱਕ ਗੋਂਦ ਗੁੰਦੀ ਭਮਰਾ ਸਾਹਿਬ ਉਹਨਾਂ ਨੂੰ ਚੰਗਾ ਨਹੀਂ ਲੱਗਾ ਇਹ ਸਾਰਾ ਕੁਛ ਅੱਛਾ ਜੀ ਹਾਂਜੀ ਰਲ ਮਿਲ ਕੇ ਘਰਦਿਆਂ ਇੱਕ ਗੋਂਦ ਗੁੰਦੀ ਕਾਲੂ ਮਹਿਤਾ ਜੀ ਨੂੰ ਸਬਕ ਸਿਖਾਉਣ ਖਾਤਰ ਡਿੱਗਣ ਵਾਲੀ ਕੰਧ ਲਾਗੇ ਮੰਜਾ ਡਾਹ ਦਿੱਤਾ ਨਾਨਕ ਨਿਰੰਕਾਰੀ ਨੂੰ ਮਾਰ ਮੁਕਾਉਣ ਖਾਤਰ ਇਸ ਕੰਧ ਤੋਂ ਬੈਠ ਪੁੱਤਰਾ ਪਰਾਂ ਹੋ ਕੇ ਇਸ ਕੰਧ ਤੋਂ ਬੈਠ ਪੁੱਤਰਾ ਪਰਾਂ ਹੋ ਕੇ ਇੱਕ ਬੁੱਢੀ ਮਾਈ ਨੇ ਸੋਹਣਾ ਸੁਝਾਅ ਦਿੱਤਾ ਓਏ ਜੁੱਗਾਂ ਤੱਕ ਰਹੇਗੀ ਇਹ ਕੰਧ ਮਾਤਾ ਇਲਾਹੀ ਹੁਕਮ ਸੀ ਬਾਬੇ ਫਰਮਾ ਦਿੱਤਾ ਇਹ ਫਰਕ ਸੀਗਾ ਤੇ ਉਹ ਜਿਹੜੇ ਮੂਲ ਚੰਦ ਹੋਰੀ ਸੀਗੇ ਉਹ ਦੁਨਿਆਵੀ ਸੀਗੇ ਤੇ ਗੁਰੂ ਨਾਨਕ ਪਾਤਸ਼ਾਹ ਨਿਰੰਕਾਰੀ ਸੀਗਾ ਆਹ ਫਰਕ ਸੀਗਾ ਇਸ ਕੰਧ ਤੋਂ ਉਹ ਬੁੱਢੀ ਮਾਈ ਨੂੰ ਤਰਸ ਆ ਗਿਆ ਵਿਚਾਰੇ ਨੂੰ ਵੀ ਇਹ ਕੀ ਕਰਨ ਲੱਗਾ ਮੂਲ ਚੰਦ ਇਸ ਕੰਧ ਤੋਂ ਬੈਠ ਪੁੱਤਰਾ ਪਰਾਂ ਹੋ ਕੇ ਇੱਕ ਬੁੱਢੀ ਮਾਈ ਨੇ ਸੋਹਣਾ ਸੁਝਾਅ ਦਿੱਤਾ ਓਏ ਜੁੱਗਾਂ ਤੱਕ ਰਹੇਗੀ ਇਹ ਕੰਧ ਮਾਤਾ ਇਲਾਹੀ ਹੁਕਮ ਸੀ ਬਾਬੇ ਫਰਮਾ ਦਿੱਤਾ ਯਾਰੋ ਇਲਾਹੀ ਹੁਕਮ ਸੀ ਬਾਬੇ ਫਰਮਾ ਦਿੱਤਾ ਅੱਗੇ ਲਿਖਿਆ ਜੀ ਮਨਮੁੱਖ ਕਰਦੇ ਮਨ ਦੀਆਂ ਮਰਜ਼ੀਆਂ ਨੇ ਆਖਰੀ ਬੰਦ ਆ ਭਮਰਾ ਸਾਹਿਬ ਇਹ ਤੋਂ ਬਾਅਦ ਤੁਹਾਤੋਂ ਖਿਮਾ ਚਾਰ ਲਾਈਨਾਂ ਨੇ ਮਨਮੁੱਖ ਕਰਦੇ ਮਨ ਦੀਆਂ ਮਰਜ਼ੀਆਂ ਨੇ ਗੁਰਮੁਖ ਜਨਾਂ ਦੀ ਵੱਖਰੀ ਪਹਿਚਾਨ ਹੁੰਦੀ ਬਾਗੀ ਹੋਇਆਂ ਦੀ ਕੋਈ ਨਾ ਬਾਤ ਪੁੱਛੇ ਰੰਗ ਰਤਿਆਂ ਦੀ ਜੱਗ ਤੇ ਸ਼ਾਨ ਹੁੰਦੀ ਅੱਜ ਗੁਰੂ ਨਾਨਕ ਪਾਤਸ਼ਾਹ ਨੂੰ ਕਿਉਂ ਪੂਜਿਆ ਜਾਂਦਾ ਮਨਮੁਖ ਕਰਦੇ ਮਨ ਦੀਆਂ ਮਰਜ਼ੀਆਂ ਨੇ ਗੁਰਮੁਖ ਜਨਾਂ ਦੀ ਵੱਖਰੀ ਪਹਿਚਾਨ ਹੁੰਦੀ ਓਏ ਬਾਗੀ ਹੋਇਆਂ ਦੀ ਕੋਈ ਨਾ ਬਾਤ ਪੁੱਛੇ ਰੰਗ ਰਤਿਆਂ ਦੀ ਜੱਗ ਤੇ ਸ਼ਾਨ ਹੁੰਦੀ ਬਈ ਉਹਦੀ ਖਲਕਤ ਵਿੱਚ ਹੀ ਆਮ ਤੇ ਖਾਸ ਪਾਈਏ ਉਹਦੀ ਖਲਕਤ ਵਿੱਚ ਹੀ ਆਮ ਤੇ ਖਾਸ ਪਾਈਏ ਆਪੋ ਆਪਣੇ ਸਭ ਦੇ ਖਿਆਲ ਹੁੰਦੇ ਓਏ ਉਸ ਕੰਧ ਦੇ ਭੋਗਲ ਭਾਗ ਸਵੱਲੇ ਅੱਜ ਵੀ ਦਰਸ਼ਨ ਕਰ ਕਰ ਲੋਕੀ ਨਿਹਾਲ ਹੁੰਦੇ ਓਏ ਉਸ ਕੰਧ ਦੇ ਭੋਗਲ ਭਾਗ ਸਵੱਲੇ ਅੱਜ ਵੀ ਦਰਸ਼ਨ ਕਰ ਕਰ ਲੋਕੀ ਨਿਹਾਲ ਹੁੰਦੇ ਭਮਰਾ ਸਾਹਿਬ ਅੱਜ ਵੀ ਦਰਸ਼ਨ ਕਰ ਕਰ ਲੋਕੀ ਨਿਹਾਲ ਹੁੰਦੇ ਅਸੀਂ ਆਪ ਦਰਸ਼ਨ ਕੀਤੇ ਨੇ ਉਸ ਕੰਧ ਦੇ ਉਹ ਸ਼ੀਸ਼ੇ ਵਿੱਚ ਮੜੀ ਹੋਈ ਆ ਪਰ ਅੱਜ ਕੀ ਹੋ ਰਿਹਾ ਅੱਜ ਪੰਜਾਬ ਦੇ ਵਿੱਚ ਕਾਰ ਸੇਵਾ ਦੇ ਨਾਂ ਤੇ ਜਿਹੜੀ ਸਾਡਾ ਇਤਿਹਾਸ ਵਾ ਧਾਰਮਿਕ ਇਤਿਹਾਸ ਵਾ ਉਹਨੂੰ ਕਿਵੇਂ ਇਹ ਵਿਗਾੜੀ ਜਾਂਦੇ ਨੇ ਔਰ ਮਿਟਾਈ ਜਾਂਦੇ ਨੇ ਵਿਗਾੜੀ ਵੀ ਨਹੀਂ ਜਾਂਦੇ ਮਿਟਾਈ ਜਾਂਦੇ ਨੇ ਇਹ ਬਹੁਤ ਕੰਮ ਗਲਤ ਵਾ ਇਹ ਨਹੀਂ ਹੋਣਾ ਚਾਹੀਦਾ ਇਤਿਹਾਸ ਨੂੰ ਸਾਂਭ ਕੇ ਰੱਖੀਦਾ ਇਤਿਹਾਸ ਅਗਲੀਆਂ ਪੀੜ੍ਹੀਆਂ ਨੂੰ ਪੜ੍ਹਾਉਣ ਵਾਸਤੇ ਹੁੰਦਾ ਆ ਇਹਨੂੰ ਭੁਲਾਉਣ ਵਾਸਤੇ ਨਹੀਂ ਹੁੰਦਾ ਇਤਿਹਾਸ ਬਿਲਕੁਲ ਸਹੀ ਗੱਲ ਹੈ ਜੀ ਹਾਂਜੀ ਭਮਰਾ ਸਾਹਿਬ ਬਹੁਤ ਬਹੁਤ ਧੰਨਵਾਦ ਇੰਨੀ ਕੁ ਹਾਜ਼ਰੀ ਲਾ ਲਈ ਬਹੁਤ ਬਹੁਤ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਇਹ ਸਨ ਗੁਰਦੇਵ ਭੋਗਲ ਜੀ ਔਰ ਇਹਨਾਂ ਨੇ ਸਾਨੂੰ ਇਹ ਕੁਛ ਹਿਸਟਰੀ ਵੀ ਦੱਸੀ ਹੈ ਗੁਰੂ ਨਾਨਕ ਔਰ ਮਾਤਾ ਗੁਰੂ ਨਾਨਕ ਜੀ ਔਰ ਮਾਤਾ ਸੁਲੱਖਣੀ ਜੀ ਦੇ ਵਿਆਹ ਬਾਰੇ ਕਿ ਇਹਨਾਂ ਦੇ ਜੋ ਸਹੁਰਾ ਸਾਹਿਬ ਸੀਗੇ ਉਹਨਾਂ ਨੂੰ ਇਹ ਪਸੰਦ ਨਹੀਂ ਸਨ ਪਰ ਇਹਨਾਂ ਦੀ ਜੋ ਖੂਬਸੂਰਤੀ ਸੀ ਇਹਨਾਂ ਦੀ ਅੰਦਰੂਨੀ ਖੂਬਸੂਰਤੀ ਸੀ ਕਿਉਂਕਿ ਨਿਰੰਕਾਰੀ ਸਨ ਜਿਸ ਤਰ੍ਹਾਂ ਕਿ ਸਾਡੇ ਵੀਰ ਗੁਰਦੇਵ ਸਿੰਘ ਭੋਗਲ ਜੀ ਹੁਣਾਂ ਨੇ ਦੱਸਿਆ ਔਰ ਜਦੋਂ ਵੀ ਇਹ ਆਉਂਦੇ ਆ ਕੋਈ ਨਾ ਕੋਈ ਸਾਨੂੰ ਹਿਸਟੋਰੀਕਲ ਫੈਕਟਸ ਜ਼ਰੂਰ ਦੱਸ ਕੇ ਜਾਂਦੇ ਹਨ ਇਹਨਾਂ ਦਾ ਸ਼ੁਕਰੀਆ ਕਰਦੇ ਹਾਂ ਔਰ ਸਾਨੂੰ ਉਮੀਦ ਰਹੇਗੀ ਕਿ ਅਗਲੇ ਹਫ਼ਤੇ ਵੀ ਕੁਛ ਨਾ ਕੁਛ ਹਿਸਟੋਰੀਕਲ ਇਫੈਕਟਸ
लै के आउणगे। और जिस तरह के मैं दस्या कि साडा नंबर 03007024 है और साढ़े को तकरीबन 7 मिनट इस प्रोग्राम के रेंदे हैं। अगर तुसी भी कोई एक दो कॉल्स होर लै सकते हैं, अगर छेती छेती तुसी कुछ सुनाना चाहो तो जरूर सुनाओ। और जिस तरह के भोगल होना ने दस्या कि गुरु नानक जी ने सारे नालों ज़्यादा मुल्कां दा दौरा किया और मजहबां दे जो आगू सन उन्हां सारयां दे नाल गलबात की। और इन्हां ने कदे भी किसी का मजहब कभी किसी ने यह नहीं कहा कि तुसी छड़ के अपना मजहब सिखिज़म वाल आओ, पर इन्होंने ये कहा कि तुसी जिस जिस भी मजहब दे विच हो वो पक्का उसका सन्मान करो, सच्चाई विच रहो और जो जो वो रूल्स एंड रेगुलेशन हैं उन्होंने फॉलो करो, सच्चाई दे मार्ग पर रहो। मेनली तो हर एक मजहब का यही होंगे कि दया धर्म करो दे रहो और थोड़ा बिल्कुल सच्चाई दा वाल करो हिस्सा उस वाल मतलब अपना ध्यान रखो। तो इन्होंने हर एक नूं यही कहा कि कभी किसी नूं कन्वर्ट करने की कोशिश नहीं की। जिस तरह के हैलो जी, हैलो सत श्री अकाल जी, वेलकम है तुहाडा जी। अकाल साहब वाहेगुरु जी की फतेह। मैं पहली बार ही फोन किया बाबा जी दी उहनां दी ब्याह दी घोड़ी कर सकते आ? हाँ जी बिल्कुल जी शाह। ओके ओके जी सुनियो असां ते सुनिया साडे ता बेड़े जांज नानक दी आईए असा ते सुनिया मुंडा रूपे अलाहिए मुख तो डिठा असा नहीं मुख तो डिठा असी नहीं बेलाड़िया सेरा हटा के जरा बई असा ते सुनिया आया पंथ नू पढ़ा के सानू भी दसी कावन मुंडिया हरा के गल कोई आउंदी नहीं गल कोई आउंदी नहीं बेलाड़िया चुप ना बट इत्थे बई असा ते सुनिया मुंडा बनिया बपारी जी रस खुआ के आया साधानू सारी जी पैसा ते खट्टू दिठा नहीं पैसा ते खट्टू दिठा नहीं बेलाड़िया खांदा च पेड़ा ना तू रही असा ते सुनिया तेरे नाग भी जार ने कर दे ने शामा तैनू खांब खलार ने जातू गरा तो काट नहीं जातू गरा तो काट नहीं बेलाड़िया गातू ना कर इत्थे बई तैनू ता जांची ना कोई लज्जा वेलाड़िया बाला मर्दाना नाल भुखा दा मारिया ओनूर जाया च लई ओनूर जाया च लई बेलाड़िया काटा कासे दा इत्थे नहीं असा साडे तां भेड़े जांज नानक दी आईए असा ते सुनिया मुंडा रूपे अलाहिए मुख तो डिठा असा नहीं मुख तो डिठा असा नहीं बेलाड़िया सेरा हुटा के जरा बई सेरा हुटा के जरा बई। वाहगुरु जी की फतेह जी। थैंक यू तुहाडा बहुत बहुत। ये भी वीर होना ने एक जो
सुनाई कविता बड़ी अच्छी लगी। और हुण साडे प्रोग्राम दा टाइम कुछ तकरीबन 2 मिनट रहिंदे हन और मेरा ख्याल है कि मम्मी जी हुण कोई होर कॉल अगे ना लियो। और पहला तो एक बार फिर मैं जो 2 गल्लां कही सन दोहरा दिना हाँ। एक बार फिर सारे सिख जगत तो गुरु अर्जन देव जी दे गुरगद्दी दिवस दियाँ बहुत बहुत वधाइयां, जो कि 8 सितंबर नूं सीगा। और आज जिस तरह के तुसी प्रोग्राम सारा सुन रहे हो, 13 सितंबर नूं हर प्रभ काज रचाया गुरमुख व्यावन आया। धन धन श्री गुरु नानक देव जी और माता सुलखणी जी दे 534वें व्याह पुरब दियाँ आप सब नूं लख लख वधाइयां मुबारक होण। तां बड़ी और जिहड़े जिहड़े कि अज अपना वैडिंग एनीवर्सरी मना रहे हैं उन्होंने भी इस नाल नाल बहुत बहुत वधाइयां। तां इह अगर तुसीं भी कोई इस प्रोग्राम दे विच कोई चीज़ सुनाउणी होवे, अपनी सुनहरी याद सुनाउणी होवे, तां जरूर साडा नोट नंबर कर लो 03007072246 ते आ के जदों भी ट्राई करनी है कि अर्लीअर ऑन प्रोग्राम च आओ। किसी वेले तां इदां हुंदी है कि कॉल्स लगियां हुंदियां हन तां किसी नूं टाइम नहीं मिलदा। अज कुछ दिन जां जो कॉलां वालों भी कुछ जिदां दिन ठंडा है उदां ही कॉलां भी ठंडियां सन, पर जिन्हां जिन्हां ने भी इह कॉलां कीतियां हन बड़ा अच्छा सुनाया और बड़ा अच्छा लगा। और उन्हां सारयां दा धन्नवाद करदा हाँ। और आपो अपना रखना ख्याल। और मेरी और थोड़ी मुलाकात होगी हुण अगले हफ्ते 4 to 5 PM तक। और इस दरम्यान आपो अपना रखना ख्याल और हो सके कि अपने कोई मित्रां दोस्तां का भी गुआंढियां का भी हाल चाल पूछ लेना और उन्हां दा भी ख्याल रखना। तो हुण चलो साडा टाइम इत्थे ही खत्म हुंदा है। तो बाय बाय कहिंदा होया तुहाडे कोल खिमा दा जाचकां। वाहिगुरू जी का खालसा, वाहिगुरू जी की फतेह। धन गुरदेव, जय गुरदेव, बाय।